ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੂਡੇ ਦੇ ਪ੍ਰੋਗਰਾਮ ਰੂਬਰੂ ਦੇ ਵਿੱਚ ਮੈਂ ਹਾਂ ਤੁਹਾਡਾ ਹੋਸਟ ਚਰਨਜੀਤ ਸਿੰਘ। ਅੱਜ ਅਸੀਂ ਮੁਲਾਕਾਤ ਕਰਨ ਆਏ ਹਾਂ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਭਾਈ ਮੋਹਕਮ ਸਿੰਘ ਦੇ ਨਾਲ। ਆਓ ਚੱਲਦੇ ਹਾਂ ਭਾਈ ਮੋਹਕਮ ਸਿੰਘ ਨਾਲ ਸਿੱਖ ਸਿਆਸਤ ਬਾਰੇ ਗੱਲਬਾਤ ਕਰਨ ਵਾਸਤੇ। ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੂਡੇ ਦੇ ਪ੍ਰੋਗਰਾਮ ਰੂਬਰੂ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਸਾਡੇ ਇਸ ਪ੍ਰੋਗਰਾਮ ਵਿੱਚ ਮੌਜੂਦ ਨੇ ਸਿੱਖ ਰਾਜਨੀਤੀ ਦਾ ਚਾਣਕਿਆ ਜਾਣੇ ਜਾਂਦੇ ਭਾਈ ਮੋਹਕਮ ਸਿੰਘ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਅਤੇ ਨਵੰਬਰ 2015 ਦੇ ਵਿੱਚ ਹੋਏ ਸਰਬੱਤ ਖਾਲਸੇ ਦੀ ਰੂਹ ਰਵਾਂ ਭਾਈ ਮੋਹਕਮ ਸਿੰਘ। ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। 30 ਸਾਲ ਸਿੱਖ ਰਾਜਨੀਤੀ ਨੂੰ ਚਲਾ ਰਹੇ ਹੋ, ਕਦੋਂ ਤੱਕ ਇਹ ਸਫ਼ਰ ਕਿੱਥੇ ਆ ਕੇ ਖਲੋਏਗਾ? ਇਹ ਸਫ਼ਰ ਤਾਂ ਅੰਤਮ ਸਵਾਸ ਤੱਕ ਹੀ ਜਾਏਗਾ। ਕੌਮਾਂ ਦੇ ਸੇਵਾ ਵਿੱਚ ਸਮਾਂ ਕੋਈ ਮਹੱਤਵ ਨਹੀਂ ਰੱਖਦਾ। ਸਮਾਂ ਥੋੜ੍ਹਾ ਰਹਿ ਜਾਂਦਾ, ਕੌਮ ਦੀ ਸੇਵਾ ਬਹੁਤ ਲੰਬੇਰੀ ਅਤੇ ਵੱਡੀ ਹੁੰਦੀ ਹੈ। ਕੌਮਾਂ ਦੀ ਉਮਰ ਬਹੁਤ ਵੱਡੀ ਹੁੰਦੀ ਹੈ ਔਰ ਮੈਂ ਸਮਝਦਾ ਸਾਡੇ ਪੰਜਾਬ ਦੀ ਬਹੁਤ ਲੰਬੇਰੀ ਉਮਰ ਹੈ ਅਤੇ ਇਹਨੇ ਲੰਬੇਰੀ ਉਮਰ ਭੋਗਣੀ ਆ। ਸਾਡੀ ਇਸੇ ਕੌਮ ਨੇ ਵੀ ਲੰਬੇਰੀ ਉਮਰ ਭੋਗਣੀ ਆ ਅਤੇ ਇਸ ਲਈ ਸੇਵਾ ਵੀ ਲੰਬੇਰਾ ਸਮਾਂ, ਮੇਰੇ ਵਰਗੀਆਂ ਕਈ ਜ਼ਿੰਦਗੀਆਂ ਸੇਵਾ ਕਰਦੀਆਂ ਰਹਿਣਗੀਆਂ ਲੋਕਾਂ ਦੀਆਂ, ਅਤੇ ਤਦ ਵੀ ਇਹ ਸੇਵਾ ਪੂਰੀ ਨਹੀਂ ਹੋ ਸਕਦੀ। ਪਰ 30 ਸਾਲ ਦੇ ਵਿੱਚ ਪ੍ਰਾਪਤੀ ਵੀ ਕੋਈ ਨਹੀਂ ਨਾ ਕੀਤੀ? ਹਾਂ, ਆਪ ਕਹਿ ਰਹੇ ਹੋ ਕਿ ਪ੍ਰਾਪਤੀ ਕੋਈ ਨਹੀਂ ਕੀਤੀ। ਕਈ ਪੱਖ ਹੁੰਦੇ ਆ, ਜਿਸ ਪੱਖ 'ਤੇ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕੋਈ ਪ੍ਰਾਪਤੀ ਨਹੀਂ ਕੀਤੀ, ਕਾਰਨ ਹੈ ਕਿ ਯੂਨਾਈਟਿਡ ਅਕਾਲੀ ਦਲ ਜਿਹੜਾ, ਉਸ ਦੀ ਉਮਰ ਸਿਰਫ 1 ਸਾਲ ਅਤੇ 4 ਮਹੀਨੇ ਆ। ਜਿਹੜੀ ਇਸ ਤੋਂ ਪਹਿਲੀ ਮੇਰੀ ਸੇਵਾ ਸੀ ਉਹ ਐਜ ਏ ਦਮਦਮੀ ਟਕਸਾਲ ਵਿੱਚ ਸੇਵਾ ਕਰਨੀ, ਯੂਨਾਈਟਿਡ ਸਿੱਖ ਮੂਵਮੈਂਟ ਵਜੋਂ ਸੇਵਾ ਕਰਨੀ, ਖਾਸ ਐਕਸ਼ਨ ਕਮੇਟੀ ਵਜੋਂ ਸੇਵਾ ਕਰਨੀ, ਸਮੇਂ ਸਮੇਂ 'ਤੇ ਜਦੋਂ ਵੀ ਕੋਈ ਇਸ਼ੂ ਆਉਂਦੇ ਰਹੇ ਉਹਨਾਂ 'ਤੇ ਆਪਣੇ ਢੰਗ ਨਾਲ ਆਪਣੀ ਸੇਵਾ ਕਰਨੀ, ਇਹ ਅਲੱਗ ਇਸ਼ੂ ਸੀ। ਹੁਣ ਜੋ ਇਸ਼ੂ ਹੈ ਉਹ ਰਾਜਨੀਤਿਕ ਦਾ, ਪਹਿਲਾਂ ਧਾਰਮਿਕ, ਫਿਰ ਅਰਧ ਸਿਆਨ ਰਾਜਨੀਤੀ ਅਤੇ ਫਿਰ ਰਾਜਨੀਤਿਕ। ਹੁਣ ਜਿਸ ਪੜਾਅ 'ਤੇ ਮੈਂ ਪਹੁੰਚਿਆ ਉਸ ਪੜਾਅ ਵਿੱਚ ਮੈਨੂੰ ਲੱਗਦਾ ਕਿ ਮੈਂ ਇਸ ਵਿੱਚ ਬਹੁਤ ਵੱਡੀਆਂ ਪਲਾਂਘਾਂ ਪੁੱਟ ਰਿਹਾ ਅਤੇ ਬਹੁਤ ਤੇਜ਼ੀ ਨਾਲ ਪੁੱਟ ਰਿਹਾ। ਲੱਗਦਾ ਕਿ ਯੂਨਾਈਟਿਡ ਅਕਾਲੀ ਦਲ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਜਿਹੜੀ ਰਾਜਨੀਤੀ ਦੇ ਵਿੱਚ ਖੜੋਤ ਆਈ ਹੋਈ ਹੈ ਉਹਨੂੰ ਤੋੜਨ ਵਿੱਚ ਸਫਲ ਰਹੇਗਾ? ਹਾਂ, ਯੂਨਾਈਟਿਡ ਅਕਾਲੀ ਦਲ ਦੀ ਸਭ ਤੋਂ ਵੱਡੀ ਇੱਕ ਗੱਲ ਤੁਹਾਡੇ ਸਾਹਮਣੇ ਆਉਣ ਵਾਲੀ ਗੱਲ ਹੈ ਕਿ ਜਿਸ ਪੰਜਾਬ ਦੇ ਅੰਦਰ ਜਿਹੜੀਆਂ ਦੋ ਧਰਾਤਲ ਚੱਲਦੀਆਂ ਨੇ ਰਾਜਨੀਤੀ ਦੀਆਂ, ਇੱਕ ਜਿਹਨੂੰ ਅਸੀਂ ਕਾਂਗਰਸ ਕਹਿ ਦਿੰਦੇ ਹਾਂ, ਇੱਕ ਅਸੀਂ ਰਵਾਇਤੀ ਅਕਾਲੀ ਕਹਿ ਦਿੰਦੇ ਹਾਂ, ਇਹਨਾਂ ਨੇ ਲੰਬਾ ਸਮਾਂ ਰਾਜਨੀਤੀ ਦੇ ਉੱਤੇ, ਚਾਹੇ ਉਹ ਅੰਗਰੇਜ਼ ਦੇ ਵੇਲੇ ਸੀ ਜਾਂ ਉਸ ਤੋਂ ਬਾਅਦ ਵਿੱਚ, ਵੱਖ ਵੱਖ ਰੂਪਾਂ ਵਿੱਚ ਸੇਵਾ ਕੀਤੀ ਆ। ਕਿਸੇ ਸਮੇਂ ਅਕਾਲੀ ਦਲ ਧਾਰਮਿਕ ਜ਼ਿਆਦਾ ਅਤੇ ਰਾਜਨੀਤਿਕ ਘੱਟ ਸੀ, ਹੌਲੀ ਹੌਲੀ ਰਾਜਨੀਤੀ ਵਾਲੇ ਪਾਸੇ ਵਧਣ ਲੱਗ ਗਿਆ, ਧਾਰਮਿਕ ਛੱਡ ਗਿਆ, ਹੌਲੀ ਹੌਲੀ ਧਰਮ ਬਿਲਕੁਲ ਹੀ ਅਲੋਪ ਹੋ ਗਿਆ ਅਤੇ ਕੇਵਲੀ ਰਾਜਨੀਤੀ ਆ ਗਈ, ਜਿਸ ਦਾ ਨਤੀਜਾ ਸੀ ਕਿ ਧਰਤੀ ਖਾਲੀ ਹੋਈ ਵਿੱਚੋਂ ਨਵਾਂ ਬੀਜ ਉੱਗਦਾ ਅਤੇ ਉਹ ਆਪਣੀ ਥਾਂ ਬਣਾਉਂਦਾ। ਮੈਂ ਸਮਝਦਾ ਕਿ ਯੂਨਾਈਟਿਡ ਅਕਾਲੀ ਦਲ ਨੇ ਉਸ ਖਾਲੀ ਹੋਈ ਧਰਤੀ 'ਚ ਬਹੁਤ ਤੇਜ਼ੀ ਨਾਲ ਪੈਦਾ ਹੋ ਕੇ ਅਤੇ ਤੇਜ਼ੀ ਨਾਲ ਆਪਣਾ ਥਾਂ ਅੱਗੇ ਬਣਾਉਣਾ ਆਰੰਭ ਕੀਤਾ ਹੈ ਅਤੇ ਬੜੀ ਤੇਜ਼ੀ ਨਾਲ ਅਸੀਂ ਵੱਧ ਰਹੇ ਹਾਂ ਅੱਗੇ। ਮੈਨੂੰ ਪੂਰੀ ਆਸ ਹੈ ਕਿ ਅਸੀਂ ਇਸ ਵਿੱਚ ਪੂਰੀ ਤਰ੍ਹਾਂ ਸਫਲ ਹੋਵਾਂਗੇ। ਗੈਰ ਬਾਦਲੀ ਧਿਰਾਂ ਦੀ ਜੇ ਗੱਲ ਕੀਤੀ ਜਾਵੇ ਨਾ, ਉਹਦੇ ਵਿੱਚ ਕਈ ਅਕਾਲੀ ਦਲ ਇਹੋ ਜਿਹੇ ਵੀ ਸੀਗੇ ਜਿਹੜੇ ਇੱਕਦਮ ਬਹੁਤ ਜਲਦੀ ਤੇਜ਼ੀ ਨਾਲ ਵਧੇ ਔਰ ਇੱਕਦਮ ਜਿਹੜਾ ਹੈਗਾ ਸੀਗਾ ਉਹ ਗਾਇਬ ਹੋ ਗਏ, ਸਮੇਂ ਦੀ ਧੂੜ ਹੇਠ ਦੱਬ ਗਏ। ਅਸੀਂ ਮਿਸਾਲ ਲੈ ਸਕਦੇ ਹਾਂ, ਕਦੀ ਤੁਸੀਂ 1999 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਦੇ ਵਿੱਚ 11 ਸੀਟਾਂ ਜਿੱਤਣ ਵਾਲੇ ਲੋਕ ਅੱਜ ਸ਼ਾਇਦ ਇੱਕ ਵਿਧਾਇਕ ਦੀ ਚੋਣ ਵੀ ਨਹੀਂ ਜਿੱਤ ਸਕਦੇ। ਅਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਸਮਝਦੇ ਹੋ ਕਿ ਪੰਜਾਬ ਦੇ ਲੋਕ ਯੂਨਾਈਟਿਡ ਅਕਾਲੀ ਦਲ ਦੇ ਉੱਤੇ ਵਿਸ਼ਵਾਸ ਜਿਹੜਾ ਹੈਗਾ ਉਹ ਕਰ ਸਕਣਗੇ? ਦੇਖੋ, ਜਿੱਥੋਂ ਤੱਕ ਅਕਾਲੀ ਰਾਜਨੀਤੀ ਹੈ, ਮੈਂ ਪਹਿਲੇ ਵੀ ਕਿਹਾ ਕਿ ਇੱਕ ਕਾਂਗਰਸੀ ਅਤੇ ਸਮੁੱਚੀ ਪੰਜਾਬ ਦੀ ਰਾਜਨੀਤੀ ਇੱਕ ਅਕਾਲੀ ਰਾਜਨੀਤੀ ਹੈ, ਜਿਹਨੂੰ ਇਹ ਪੰਥਕ ਰਾਜਨੀਤੀ ਕਹਿ ਦਿੰਦੇ ਹਾਂ, ਸਿੱਖੀ ਦੇ ਨੇੜੇ ਚੱਲਦੀ ਹੈ। ਉਹਦੇ ਵਿੱਚ ਇਹ ਉੱਥਲ ਪੁਥਲ ਆਈ ਹੈ, ਕਿਸੇ ਸਮੇਂ ਬਾਬਾ ਖੜਕ ਸਿੰਘ ਜੀ ਬੇਤਾਜ ਬਾਦਸ਼ਾਹ ਸੀ, ਮਾਸਟਰ ਤਾਰਾ ਸਿੰਘ ਨੇ ਉਹਨਾਂ ਨੂੰ ਸਾਈਡ 'ਤੇ ਕਰਤਾ। ਮਾਸਟਰ ਤਾਰਾ ਸਿੰਘ ਬਹੁਤ ਲੰਬਾ ਸਮਾਂ ਨਾਲ ਸੇਵਾ ਕੀਤੀ, ਉਹਨਾਂ ਨੇ ਆਪਣੇ ਆਪ ਨੂੰ ਸਿੱਖਾਂ ਦਾ ਇੱਕ ਬੜਾ ਵੱਡਾ ਲੀਡਰ ਸਥਾਪਿਤ ਕੀਤਾ, ਪਰ ਸੰਤ ਫਤਿਹ ਸਿੰਘ ਵੇਲੇ ਉਹ ਬਿਲਕੁਲ ਹੀ SGPC ਅਤੇ ਦੂਜੀ ਦੋਨਾਂ ਇਲੈਕਸ਼ਨਾਂ ਵਿੱਚ ਆਊਟ ਹੋ ਗਏ ਸਨ, ਬੜੀ ਆਸਾਨਗੀ ਨਾਲ ਕਰ ਦਿੱਤੇ ਸਨ।
ਔਰ ਸੰਤ ਫਤਿਹ ਸਿੰਘ ਸੰਤ ਚੰਨਣ ਸਿੰਘ ਨੂੰ ਤਾਂ ਜਾਂਦਿਆਂ ਟਾਈਮ ਹੀ ਨਹੀਂ ਲੱਗਾ ਜਦੋਂ ਉਹਨਾਂ ਨੇ ਤੋੜਤੇ ਤੋੜੇ ਅਤੇ ਇਹਨਾਂ ਦੇ ਅੱਗੇ ਜਦੋਂ ਮਤਲਬ ਕਿ ਉਹ ਹਥਿਆਰੀ ਸਿੱਟਦੇ ਦਿਸੇ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਤਲਵੰਡੀ ਲੋਹ ਪੁਰਸ਼ ਸੀ ਪਰ ਉਹ ਸੰਤ ਲੌਂਗੋਵਾਲ ਵਰਗੇ ਅੱਗੇ ਉਹ ਬਿਲਕੁਲ ਬੇਵੱਸ ਹੋ ਗਿਆ, ਹੱਥ ਖੜ੍ਹੇ ਹੋ ਗਏ ਸਨ। ਔਰ ਸੰਤ ਲੌਂਗੋਵਾਲ ਅਕਾਲੀ ਦਲ ਦਾ ਇੱਕ ਸਰਵੇ ਸਰਵਾ ਲੀਡਰ ਸੀ ਪਰ ਸੰਜਰ ਨੈਸੋ ਦੇ ਸਾਹਮਣੇ ਉਹ ਬੇਵੱਸ ਸੀ। ਸੇਮ ਪੁਜੀਸ਼ਨ ਇਹ ਸੀ ਕਿ 85 ਤੋਂ ਬਾਅਦ ਜਿਹੜਾ 85 'ਚ ਰਾਜੀਵ ਲੌਂਗੋਵਾਲ ਸਮਝੌਤਾ, ਉਸ ਨੇ ਰਵਾਇਤੀ ਅਕਾਲੀ ਦਲ ਨੇ ਉਸ ਰਸਤੇ ਰਾਹੀਂ ਇੱਕ ਵਾਰੀ ਦੁਬਾਰਾ ਸਿੱਖ ਸਿਆਸਤ 'ਚ ਪ੍ਰਵੇਸ਼ ਕਰਨ ਦੀ ਕੋਸ਼ਿਸ਼ ਕੀਤੀ ਔਰ ਬਾਈਕਾਟ ਦੇ ਰੂਪ ਵਿੱਚ ਜਦ ਦੂਜੀਆਂ ਬਾਬਾ ਜਗਿੰਦਰ ਸਿੰਘ ਹੋਰ ਧਿਰਾਂ ਨੇ ਕੀਤਾ ਤਾਂ ਆਏ, ਪਰ ਉਹਨਾਂ ਨੂੰ ਬੜੀ ਸੌਖੇ ਜਿਹੇ ਢੰਗ ਨਾਲ ਹੀ 99 'ਚ ਅਸੀਂ ਪਾਸੇ ਕਰ ਦਿੱਤਾ ਸੀ। 99 ਤੋਂ ਬਾਅਦ ਸਾਨੂੰ ਅਕਾਲੀ ਦਲ ਜਾਂ ਕਾਂਗਰਸ ਨੇ ਜਿੱਤਿਆ ਨਹੀਂ, ਜਿਵੇਂ ਅਸੀਂ ਕਹਿੰਦੇ ਹਾਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਨੂੰ ਜਿੱਤਿਆ ਨਹੀਂ। ਇੱਕ ਬਾਲਗ ਦੇ 18 ਸਾਲ ਤੱਕ ਹੋਣ ਦੇ ਸਮੇਂ ਤੱਕ ਲਈ ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਇਹਦੇ ਮਤਲਬ ਕਿ ਸਮਰਥਕ ਬਣ ਕੇ ਜਾਂ ਇਹਦੇ ਅਸੀਂ ਮਤਲਬ ਇਸ ਕੰਮ ਨੂੰ ਨਿਭਾਵਾਂਗੇ। ਸੇਮ ਪੁਜੀਸ਼ਨ ਜਿਹੜੀ ਸੀ ਉਹ ਇਹ ਸੀ ਕਿ 99 ਵਿੱਚ ਸਾਨੂੰ ਜਿੱਤਿਆ ਨਹੀਂ ਗਿਆ, ਉਹ ਬਾਈਕਾਟ ਦੇ ਰੂਪ ਵਿੱਚ ਸੀ ਔਰ ਉਹ ਬਾਈਕਾਟ ਦਾ ਫੈਸਲਾ ਸਮੇਂ ਨੇ ਮਤਲਬ ਕਿ ਉਸਨੂੰ ਗਲਤ ਸਾਬਤ ਕੀਤਾ। ਉਹ ਕਿੰਨਾ ਨੇ ਲਿਆ ਸੀ, ਕਿਉਂ ਲਿਆ ਸੀ, ਕੀ ਹਾਲਾਤ ਸਨ, ਇਹ ਅਲੱਗ ਇਸ਼ੂ ਹੈ ਕਿਉਂਕਿ ਉਸ ਸਮੇਂ ਇੱਕ ਨਵੀਂ ਧਿਰ ਜਿਹਨੂੰ ਅਸੀਂ ਖਾੜਕੂ ਧਿਰ ਕਹਿੰਦੇ ਹਾਂ ਉਹ ਖੜ੍ਹੀ ਸੀ, ਉਹਨਾਂ ਦਾ ਫੈਸਲਾ ਸੀ ਅਤੇ ਉਹਨਾਂ ਨੂੰ ਖੜ੍ਹੇ ਮੈਦਾਨ ਇਕੱਲੇ ਵੀ ਨਹੀਂ ਛੱਡ ਸਕਦੇ ਜਿਹੜੇ ਉਸ ਸਮੇਂ ਦੇ ਲੀਡਰ ਸਨ, ਮਾਨ ਸਾਹਿਬ ਜਾਂ ਹੋਰ ਰਾਜਨੀਤੀ 'ਚ ਵਿਚਰ ਰਹੇ ਸਨ। ਜੇ ਉਹਨਾਂ ਨੂੰ ਛੱਡ ਜਾਂਦੇ ਸੀ ਫਿਰ ਕਹਿਣਾ ਸੀ ਵੇਖੋ ਜਿਹੜੇ ਉਹਨਾਂ 'ਚੋਂ ਪੈਦਾ ਹੋਏ ਉਹ ਵੀ ਉਹਨਾਂ ਦਾ ਹੁਕਮ ਛੱਡ ਕੇ ਉਹਨਾਂ ਤੋਂ ਉਹਨਾਂ ਦਾ ਨਾਸਾਜ਼ ਛੱਡ ਕੇ ਸਾਈਡ 'ਤੇ ਨਿਕਲ ਗਏ, ਪਰ ਉਹਨਾਂ ਨੇ ਉਸ ਸਮੇਂ ਜੋ ਕੀਤਾ ਇਤਿਹਾਸ ਹੈ। ਉਸ ਤੋਂ ਬਾਅਦ ਇਹ ਆਏ ਨੇ ਇੱਕ ਜਿਹਨੂੰ ਚੋਰ ਮੋਰੀ ਰਾਹੀਂ 5-5, 7-7 ਵੋਟ, 1000-1000 ਵੋਟ ਲੈ ਕੇ MLA ਮੰਤਰੀ ਬਣ ਜਾਣਾ, ਸੋ ਇਹ ਸੀ ਪੁਜੀਸ਼ਨ। ਉਸ ਤੋਂ ਬਾਅਦ ਕਾਂਗਰਸ 84 ਤੋਂ ਬਾਅਦ ਕਦੇ ਵੀ ਤਗੜੀ ਨਹੀਂ ਹੋਈ ਪੰਜਾਬ ਵਿੱਚ, ਕਾਂਗਰਸ ਹਮੇਸ਼ਾ ਹੀ ਕਮਜ਼ੋਰ ਰਹੀ ਹੈ। 97 ਜਿਹੜੀ 92 ਦੀ ਇਲੈਕਸ਼ਨ ਸੀ ਉਹ ਵੀ 5-7% ਨਾਲ ਆਈ ਸੀ। ਜਿਹੜੀ 2 ਵਿੱਚ ਸਰਕਾਰ ਅਮਰਿੰਦਰ ਸਿੰਘ ਦੀ ਬਣੀ ਹੈ, ਮੈਂ ਉਸਨੂੰ ਵੀ ਵੇਖਦਾ ਜਦ ਤੇ ਉਹ ਕੋਈ ਉਸ ਸਮੇਂ ਸਰਦਾਰ ਟੌੜਾ, ਸਰਦਾਰ ਮਾਨ, ਬਾਬਾ ਬੇਦੀ, ਰਣਜੀਤ ਸਿੰਘ, ਰਵਿੰਦਰ ਸਿੰਘ ਵਗੈਰਾ ਵਗੈਰਾ, ਇਹ ਸਾਰਿਆਂ ਨੇ ਇਕੱਠਿਆਂ ਹੋ ਕੇ ਉਹਦੇ ਬਰਾਬਰ ਇਲੈਕਸ਼ਨ ਲੜੀ ਸੀ, ਕੋਈ 10% ਦੇ ਏਡ ਗੇਡ ਵੋਟ ਲੈ ਗਏ, ਨਤੀਜਾ ਇਹ ਨਿਕਲਿਆ ਕਿ ਉਹਨੂੰ ਮੌਕਾ ਮਿਲ ਗਿਆ ਸਰਕਾਰ ਬਣਾਉਣ ਦਾ। ਉਸ ਤੋਂ ਬਾਅਦ ਦੀਆਂ 2-3 ਇਲੈਕਸ਼ਨਾਂ ਵਿੱਚ ਅਸੀਂ ਦੇਖਦੇ ਹਾਂ ਕਿ 84 ਤੋਂ ਬਾਅਦ ਕਾਂਗਰਸ ਦੇ ਪੈਰ ਲੱਗੇ ਨਹੀਂ। ਸੇਮ ਇਸ ਪੁਜੀਸ਼ਨ ਦਾ ਫਾਇਦਾ ਹੀ ਮਤਲਬ ਕਿ ਸਾਡੀਆਂ ਧਿਰਾਂ ਨਹੀਂ ਉਠਾ ਸਕੀਆਂ ਅਤੇ ਉਹ ਆਪ ਉਠਾਉਂਦੀ ਹੋਈ ਦਿਸਦੀ ਹੈ, ਇਹਦੇ ਵਿੱਚ ਜ਼ਰਾ ਸ਼ੱਕ ਨਹੀਂ। ਪਰ ਇੱਕ ਗੱਲ ਤੋਂ ਬਿਲਕੁਲ ਇਨਕਾਰੀ ਨਹੀਂ ਹੋਇਆ ਜਾ ਸਕਦਾ ਕਿ ਪੰਜਾਬ ਦੇ ਅੰਦਰ ਸਿੱਖ ਰਾਜਨੀਤੀ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ, ਪਛਾੜਿਆ ਨਹੀਂ ਜਾ ਸਕਦਾ, ਪਰ ਜਿਹੜੇ ਸਿੱਖ ਰਾਜਨੀਤੀ 'ਚ ਵਿਚਰ ਰਹੇ ਲੋਕ ਨੇ ਉਹ ਇੰਨੀ ਬੁਰੀ ਤਰ੍ਹਾਂ ਪਿੱਟ ਗਏ ਨੇ, ਇੰਨੀ ਬੁਰੀ ਤਰ੍ਹਾਂ ਉਹਨਾਂ ਦਾ ਜੋ ਕਿਰਦਾਰ ਸੀ ਧਾਰਮਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ, ਸਮਾਜਿਕ ਤੌਰ 'ਤੇ ਜਾਂ ਆਰਥਿਕ ਤੌਰ 'ਤੇ, ਜਿੰਨੇ ਵੀ ਸੱਭਿਆਚਾਰਕ ਤੌਰ 'ਤੇ, ਉਹ ਬਹੁਤ ਬੁਰੀ ਤਰ੍ਹਾਂ ਡਗਮਗਾ ਗਿਆ। ਤੁਸੀਂ ਨਸ਼ਿਆਂ ਦਾ ਇਸ਼ੂ ਲੈ ਲਓ, ਤੁਸੀਂ ਪੰਜਾਬ ਦੇ ਕਰਜ਼ੇ ਦੀ ਗੱਲ ਕਰ ਲਓ, ਤੁਸੀਂ ਕਿਸਾਨੀ ਦੇ ਫਾਹੇ ਦੀ ਗੱਲ ਕਰ ਲਓ, ਤੁਸੀਂ ਪੰਜਾਬ 'ਚ ਗੁੰਡਾਗਰਦੀ ਦੀ ਗੱਲ ਕਰ ਲਓ, ਤੁਸੀਂ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅਕਾਲ ਤਖ਼ਤ ਸਾਹਿਬ ਦੇ ਮਾਨ ਮਰਿਆਦਾ ਤੋੜਨੀ, ਤਖ਼ਤਾਂ ਦੇ ਜਹੇਦਾਰੀ ਈਵਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲਿਫਾਫਿਆਂ 'ਚ ਆਉਣੇ ਵਗੈਰਾ ਵਗੈਰਾ, ਬਹੁਤ ਕੁਝ ਐਸਾ ਵਾਪਰ ਚੁੱਕਿਆ ਸਮੇਂ ਸਮੇਂ। ਉਦੋਂ ਸਮਝਦੇ ਨਹੀਂ ਸਾਇੰਸ ਸਾਡੀ ਤਾਕਤ ਹੈ, ਸਭ ਕੁਝ ਹੋ ਗਿਆ, ਪਰ ਨਹੀਂ ਉਹ ਹੁਣ ਇਸ ਵਿੱਚ ਜਿਵੇਂ ਬਹੁਤ ਪਹਿਲਾਂ ਮੈਂ ਅਕਾਲੀ ਦਲ ਦੇ ਪੁਰਾਣੇ ਆਗੂਆਂ ਦਾ ਜ਼ਿਕਰ ਕੀਤਾ, ਉਹ ਅਲੋਪ ਹੋ ਰਹੇ ਆ। ਜਦ ਅਲੋਪ ਹੋ ਰਹੇ ਆ ਤਾਂ ਇੱਥੇ ਸਿੱਖ ਸਿਆਸਤ ਵਿੱਚ ਇਹ ਨਹੀਂ ਹੈਗਾ ਵੀ ਕੋਈ ਗੈਰ ਸਿੱਖੀ ਤੋਂ ਰਾਜਨੀਤੀ ਜਿਹੜੀ ਉਹਨਾਂ ਦੀ ਥਾਂ ਲੈ ਲੂ, ਐਸਾ ਨਹੀਂ ਹੋਣਾ। ਸੋ ਸਾਡੀ ਧਰਤੀ ਸਾਡੇ ਕੋਲ ਹੈ। ਭਾਈ ਮੋਹਕਮ ਸਿੰਘ ਜੀ, ਤੁਸੀਂ ਉਹਨੇ ਗੱਲ ਕਰਦੇ ਪਏ ਸੀ ਲਿਫਾਫਾ ਕਲਚਰ ਦੀ, ਤੁਸੀਂ ਇਹ ਗੱਲ ਕਹਿੰਦੇ ਹੋ ਕਿ ਲਿਫਾਫੇ ਦੇ ਵਿੱਚੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਿਕਲਦਾ ਹੈ, ਜਥੇਦਾਰ ਇੱਕ ਪਰਿਵਾਰ ਵੱਲੋਂ ਬਣਾਏ ਜਾਂਦੇ ਨੇ, ਲਿਫਾਫਿਆਂ 'ਚੋਂ ਨਿਕਲਦੇ ਨੇ, ਸਰਬੱਤ ਖਾਲਸਾ ਤੁਸੀਂ ਬੁਲਾਉਂਦੇ ਹੋ, ਉਸ ਸਰਬੱਤ ਖਾਲਸੇ ਦੇ ਵਿੱਚ ਬਾਦਲ ਦੇ ਲਿਫਾਫੇ 'ਚੋਂ ਨਹੀਂ ਨਿਕਲੇ ਅਤੇ ਤੁਹਾਡੇ ਜਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਲਿਫਾਫੇ 'ਚੋਂ ਨਿਕਲੇ, ਜਥੇਦਾਰ ਅੱਗੇ ਆ ਗਏ, ਇਹ ਲਿਫਾਫਾ ਕਲਚਰ ਕਦੋਂ ਤੱਕ ਦੋਵੇਂ ਪਾਰਟੀਆਂ ਚਲਾਉਂਦੀਆਂ ਰਹਿਣ? ਇਹ ਸੱਚ ਹੈ, ਵੇਖੋ ਹੁਣ ਜਿਵੇਂ ਸ਼੍ਰੋਮਣੀ ਕਮੇਟੀ ਦਾ ਅੱਜ ਦਾ ਮੌਜੂਦਾ ਜਿਹੜਾ ਮਤਲਬ ਕਿ 15 ਬੰਦਿਆਂ ਦਾ ਦਹਾਂ ਦਾ ਉਹ ਜਿਹੜਾ ਕੰਮ ਕਰ ਰਿਹਾ ਹੈ, ਉਹ ਤਕਰੀਬਨ 10 ਅਰਬ ਤੋਂ ਉੱਤੇ ਰੁਪਇਆ ਜਿਹੜਾ ਵਿਖਾਇਆ ਜਾਂਦਾ ਹੈ, ਉਸ ਨੂੰ ਸਿਰਫ 10-15 ਬੰਦੇ ਆਪਣੀ ਮਰਜ਼ੀ ਨਾਲ ਚਲਾ ਰਹੇ ਨੇ। ਇਹ ਵੀ ਸੁਪਰੀਮ ਕੋਰਟ ਦੇ ਲਿਫਾਫੇ 'ਚੋਂ ਨਿਕਲੇ ਆ, ਜਿਹਨੂੰ ਰਿਸੀਵਰ ਥਾਪੇ ਗਏ ਅਸਲ ਵਿੱਚ। ਇਹ ਕੋਈ ਸ਼੍ਰੋਮਣੀ ਕਮੇਟੀ ਕੋਲ 5 ਸਾਲਾਂ ਤੋਂ ਕੰਟਰੋਲ ਨਹੀਂ ਹੈਗਾ, ਸ਼੍ਰੋਮਣੀ ਕਮੇਟੀ 5 ਸਾਲਾਂ ਤੋਂ
ਬਿਸਤਰੇ ਮਰਗ 'ਤੇ ਪਈ ਹੋਈ ਹੈ। ਇਹ ਇੱਕ ਰਿਸੀਵਰ ਨੇ ਜਿਹੜੇ ਐਜ ਏ ਇੱਕ ਕੰਮ ਚਲਾਉਣ ਵਾਸਤੇ ਕੁਝ ਬੰਦੇ ਉਹਨਾਂ ਨੇ ਮਤਲਬ ਬਾਹਰੋਂ ਕਿਸੇ DC ਦੀ ਜਾਂ ਕਿਸੇ SDM ਦੀ ਜਾਂ ਤਹਿਸੀਲਦਾਰ ਦੀ ਡਿਊਟੀ ਲਾਉਣ ਦੀ ਬਜਾਏ ਉਹਨਾਂ ਸੋਚਿਆ ਚਲੋ ਇਹਨਾਂ ਵਿੱਚੋਂ ਹੀ ਬੰਦੇ ਜਿਹੜੇ ਆ ਚਲੋ 10-15 ਲਾ ਦਈਏ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ। ਸੋ ਜਿਹੜੇ ਰਿਸੀਵਰ ਨੇ ਇਹਨਾਂ ਨੇ ਸਾਡੇ ਪੰਥ ਦੀ ਮਤਲਬ ਕਿ ਉਹ ਗੱਲ ਨਹੀਂ ਸਮਝੀ, ਇਹਨਾਂ ਨੇ ਸਿਰਫ ਇੱਕ ਪਰਿਵਾਰ ਨੂੰ ਸਮਰਪਿਤ ਹੋ ਕੇ, ਇੱਕ ਸਰਕਾਰ ਨੂੰ ਸਮਰਪਿਤ ਹੋ ਕੇ ਜਿਵੇਂ ਰਿਸੀਵਰ ਕੰਮ ਕਰਦਾ, ਇਹਨਾਂ ਵੀ ਪੰਜਾਬ ਸਰਕਾਰ ਨੂੰ ਸਮਰਪਿਤ ਹੋ ਕੇ ਕੰਮ ਕੀਤਾ, ਜਿਸ ਦਾ ਨਤੀਜਾ ਕਿ ਇਹ ਲਿਫਾਫਾ ਕਲਚਰ ਜਿਹੜਾ ਸੀ, ਚਾਹੇ ਸੁਪਰੀਮ ਕੋਰਟ 'ਚੋਂ ਨਿਕਲੇ, ਚਾਹੇ ਬਾਦਲ ਦੇ ਬੋਝੇ 'ਚੋਂ ਨਿਕਲੇ, ਚਾਹੇ ਕਿਤੋਂ ਨਿਕਲੇ, ਇਹਨੇ ਇਹ ਕੰਮ ਕਰ ਦਿੱਤਾ ਆਪਣਾ, ਜੋ ਇਹਨਾਂ ਕਰਨਾ ਸੀ ਨੁਕਸਾਨ ਕੌਮ ਦਾ ਜਾਂ ਉਹਨਾਂ ਲੋਕਾਂ ਦਾ ਵੀ ਜਿਹਨਾਂ ਜਿਹੜੇ ਇਸ ਨਾਲ ਚੱਲਦੇ ਆ। ਜਿੱਥੋਂ ਤੱਕ ਤੁਸੀਂ ਕਿਹਾ ਕਿ ਹਵਾਰਾ ਸਾਹਿਬ ਅਤੇ ਬਾਕੀ ਸਿੰਘ ਸਾਹਿਬ ਜਿਹੜੇ ਨੇ ਉਹ ਤੁਸੀਂ ਵੀ ਇੱਦਾਂ ਕੱਢੇ, ਇੱਦਾਂ ਨਹੀਂ ਹੈ, ਇੱਥੇ ਜਾਤੀ ਹੋ ਰਹੀ ਹੈ। ਉਹ ਲਿਫਾਫਾ ਕੀ ਹੁੰਦਾ ਕਿ ਉਸ ਲਿਫਾਫੇ ਬਾਰੇ ਤਾਂ ਲਿਖਣ ਵਾਲੇ ਨੂੰ ਹੀ ਪਤਾ ਹੁੰਦਾ, ਜਿਹੜਾ ਲਿਫਾਫਾ ਲੈ ਕੇ ਆਇਆ ਹੁੰਦਾ ਉਹਨੂੰ ਵੀ ਨਹੀਂ ਪਤਾ ਹੁੰਦਾ, ਜਿਹੜਾ ਲਿਫਾਫਾ ਖੋਲ੍ਹ ਕੇ ਪੜ੍ਹਨ ਲੱਗਦਾ ਹੈ ਅਤੇ ਉਹ ਪੜ੍ਹਨ ਤੋਂ ਪਹਿਲਾਂ ਉਸਨੂੰ ਨਹੀਂ ਪਤਾ ਹੁੰਦਾ, ਜਿਹਨੇ ਬਣਨਾ ਹੁੰਦਾ ਉਸਨੂੰ ਵੀ ਨਹੀਂ ਪਤਾ ਹੁੰਦਾ। ਇੱਥੇ ਇਹ ਚੀਜ਼ ਨਹੀਂ ਸੀ ਹੈਗੀ, ਇੱਥੇ ਤਾਂ ਬਕਾਇਦਾ ਮਤਲਬ ਲੱਖਾਂ ਦਾ ਇਕੱਠ ਕਰਕੇ, ਕੋਈ 1-2-4-5 ਬੰਦੇ 10 ਬੰਦੇ ਤਾਂ ਬੈਠੇ ਨਹੀਂ ਹੋਏ, ਉੱਥੇ ਲੱਖਾਂ ਦੀ ਤਾਦਾਦ ਵਿੱਚ ਲੋਕ ਬੈਠੇ ਨੇ। ਹੁਣ ਮੈਂ ਉਹਨੂੰ ਗਿਣਤੀ ਕਹਾਂ ਤਾਂ ਮੇਰਾ ਖਿਆਲ ਗਲਤ ਜੀ ਹੋ ਜੂਗੀ, ਐਵੇਂ ਵੱਧ ਘੱਟ ਵੀ ਕਿਸੇ ਨੂੰ ਚਲੋ ਜਿੰਨੀ ਵੀ ਹੈ ਸੀ, ਪਰ ਇਹ ਗੱਲ ਤੋਂ ਕੋਈ ਇਨਕਾਰ ਹੀ ਨਹੀਂ ਕਿ ਕਈ ਲੱਖਾਂ ਦਾ ਇਕੱਠ ਸੀ। ਔਰ ਉਸ ਇਕੱਠ ਦੇ ਵਿੱਚ ਮਤਲਬ ਕਿ ਕੋਈ 1%, 2%, 5%, 10%, 20% ਵੀ ਵਿਰੋਧ ਕਰਦੇ ਤਾਂ ਉਹ ਮੰਨਿਆ ਜਾਂਦਾ, ਪਰ ਜਦੋਂ ਉੱਥੇ ਵਿਰੋਧ ਕਰਨ ਦੀ ਬਜਾਏ ਜਕਾਰੇ ਛੱਡ ਕੇ ਤੁਰਦੇ ਆ, ਤਾਂ ਇਹਦਾ ਮਤਲਬ ਹੈ ਕਿ ਉਹਨੂੰ ਕੌਮ ਨੇ ਮਾਨਤਾ ਦਿੱਤੀ। ਆਖਰ ਤਾਂ ਕਿਸੇ ਨੇ ਬਣਨਾ ਸੀ, ਇੱਕ ਗੱਲ। ਦੂਜੀ ਗੱਲ, ਇਹ ਸਿੰਘ ਸਾਹਿਬ ਜਿਹੜੇ ਸੀ ਐਕਟਿੰਗ ਜਥੇਦਾਰ ਵਜੋਂ ਸਥਾਪਿਤ ਹੋਏ ਸਨ, ਕਿਉਂਕਿ ਅੱਗੇ ਜਿਹੜੀ ਪ੍ਰਕਿਰਿਆ ਚੱਲਣੀ ਹੈ ਸਾਰੀ, ਅਗਲੇ ਸਰਬੱਤ ਖਾਲਸੇ 'ਚ ਜਿਹੜਾ ਆਉਣਾ ਸੀ, ਅਕਾਲ ਤਖਤ ਦੀ ਮਾਨ ਮਰਜ਼ਾਦਾ ਕਿੱਦਾਂ ਬਹਾਲ ਹੋਵੇ, ਜਥੇਦਾਰ ਬਣੇ, ਲੱਥੇ ਕਰੇ ਕਿਸ ਤਰ੍ਹਾਂ ਹੋਵੇ, ਵਰਲਡ ਦੇ ਸਿੱਖ ਨੂੰ ਕਿਵੇਂ ਇੱਕ ਜਥੇਬੰਦੀ 'ਚ ਪਰੋਇਆ ਜਾ ਸਕਦਾ, ਪੰਜਾਬ ਦੇ ਮਸਲੇ ਜਾਂ SGPC ਨੂੰ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ, ਸਿੱਖਾਂ ਦੇ ਮਸਲੇ ਜਿਹੜੇ ਉਹ ਕਿੱਦਾਂ ਹੋ ਸਕਦੇ, ਜਿਹੜੇ ਸਾਡੇ ਸੱਭਿਆਚਾਰ ਦੇ ਮਸਲੇ ਨੇ, ਸਾਡੇ ਇੱਥੇ ਵੰਡੀ ਪੈ ਰਹੀ ਹੈ, ਜਿਵੇਂ ਅਸੀਂ ਗੁਰਦੁਆਰਿਆਂ ਦੇ ਨਾਂ ਵੱਖ ਵੱਖ ਭਾਈਚਾਰਿਆਂ ਜਾਂ ਵਿਅਕਤੀਆਂ ਦੇ ਨਾਂ 'ਤੇ ਜਾਂ ਇਸ ਤਰ੍ਹਾਂ ਕੁਛ ਹੋ ਰਿਹਾ, ਔਰ ਸਾਡੇ ਸ਼ਮਸ਼ਾਨ ਘਾਟ ਵੰਡੇ ਜਾ ਰਹੇ ਆ, ਸਾਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਕਿ ਸਮੇਂ ਦੀਆਂ ਸਰਕਾਰਾਂ ਅਤੇ ਹਾਲਾਤਾਂ ਨੇ ਮਤਲਬ ਸਾਡਾ ਬੁਰਾ ਹਾਲ ਕੀਤਾ ਹੋਇਆ। ਸੋ ਉਹ ਸਾਰੇ ਦੇ ਵਿੱਚ ਕੰਮ ਕਰਨ ਲਈ ਇੱਕ, ਜੇ ਤਾਂ ਐਜ਼ ਏ ਯੂਨਾਈਟਡ ਅਕਾਲੀ ਦਲ ਕੰਮ ਕਰਦੇ ਹਾਂ ਜਾਂ ਅਕਾਲੀ ਦਲ ਅੰਮ੍ਰਿਤਸਰ ਜਾਂ ਹੋਰ, ਤਾਂ ਉਹ ਕਹਿਣਾ ਸੀ ਜੀ ਇਹ ਦੇਖੋ ਰਾਜਨੀਤਿਕ ਤੌਰ 'ਤੇ ਕੰਮ ਕਰਦੇ, ਅਸੀਂ ਇਹ ਕਾਰਜ ਪੰਥਕ ਨੇ ਅਤੇ ਇਹ ਧਾਰਮਿਕ ਨੇ ਜ਼ਿਆਦਾ, ਮਤਲਬ ਵੈਸੇ ਤਾਂ ਧਰਮ ਸਿੱਖਾਂ ਦੀ ਇਕੱਠੀ ਹੈ ਪਰ ਧਰਮ ਜ਼ਿਆਦਾ ਮਹੱਤਵ ਰੱਖਦਾ ਇਹਦੇ ਵਿੱਚ, ਇਸ ਲਈ ਕੁਝ ਵਿਅਕਤੀ ਤਾਂ ਨਾਮਜ਼ਦ ਕਰਨੇ ਸਨ ਅਤੇ ਉਹ ਅਸੀਂ ਅੰਦਰ ਬੈਠ ਕੇ ਅਕਾਲੀ ਦਲ ਯੂਨਾਈਟਡ ਅਤੇ ਅੰਮ੍ਰਿਤਸਰ ਅਕਾਲੀ ਦਲ ਅਤੇ ਹੋਰ ਜਿਹੜੀਆਂ ਕੋਈ ਸਾਡੇ ਨਾਲ ਜਥੇਬੰਦੀਆਂ 30-35-40 ਸਨ ਜਾਂ ਉਸ ਤੋਂ ਬਾਅਦ ਕੁਝ ਅਸੀਂ ਸੌਗ ਦੇ ਲਾਗੇ ਬੰਨੇ ਜਿਹੜੇ ਉਸ ਸੰਪਰਕ ਵਿੱਚ ਆਈਆਂ, ਜਿਹੜੇ ਵਿਹੇ ਸਮਰਥਕ ਵਜੋਂ ਆਈਆਂ, ਅਸੀਂ ਉਹਨਾਂ ਨੇ ਬਹਿ ਕੇ ਨਹੀਂ ਕੀਤਾ, ਅਸੀਂ ਤਾਂ ਮਤਲਬ ਕਿ ਇਹਨੂੰ ਪਬਲਿਕ ਵਿੱਚ ਲੈ ਕੇ ਗਏ ਹਾਂ। ਹੁਣ ਉਦੋਂ ਬਾਅਦ ਮਤਲਬ ਕਿ ਉਹਨਾਂ ਦੀ ਪ੍ਰਕਿਰਿਆ ਜਿਹੜੀ ਹੈ ਉਹ ਸਾਰੀ ਇਹ ਚੱਲਣੀ ਹੈ ਅਤੇ ਹੁਣ ਅਗਲਾ ਸਰਬੱਤ ਖਾਲਸਾ ਅਸੀਂ ਨਹੀਂ ਸੱਦਿਆ, ਸਿੰਘ ਸਾਹਿਬਾਂ ਨੇ ਸੱਦਿਆ ਜਿਹੜਾ 10 ਨਵੰਬਰ ਦਾ 16 ਦਾ, ਅਸੀਂ ਸਿਰਫ ਉਹਦੇ ਸਾਡੀ ਡਿਊਟੀ ਕੀ ਲੱਗਣੀ ਹੈ, ਸਾਨੂੰ ਪਤਾ ਨਹੀਂ ਗਾ ਕਿ ਸਾਡੀ ਡਿਊਟੀ ਸਟੇਜ 'ਤੇ ਲੱਗ ਜਾਣੀ ਹੈ, ਸਾਨੂੰ ਨਹੀਂ ਪਤਾ ਕਿ ਸੰਗਤ ਲਿਆਉਣ 'ਤੇ ਲੱਗਣੀ ਕਿ ਜੋੜੇ ਲਾਉਣ 'ਤੇ ਲੱਗਣੀ ਹੈ ਕਿ ਸਾਡੇ ਇਸ਼ਤਿਹਾਰ ਲਾਉਣ 'ਤੇ ਲੱਗਣੀ, ਜਿਹੜੀ ਡਿਊਟੀ ਲੱਗੇਗੀ ਅਸੀਂ ਇਮਾਨਦਾਰੀ ਨਾਲ ਆਪਣੀ ਡਿਊਟੀ ਕਰਾਂਗੇ, ਯੂਨਾਈਟਡ ਅਕਾਲੀ ਦਲ ਉਸ ਵਿੱਚ ਇੱਕ ਧਿਰ ਵਜੋਂ ਸ਼ਮੂਲੀਅਤ ਕਰੇਗਾ, ਕਿਉਂਕਿ ਅਸੀਂ ਇਹ ਚੀਜ਼ ਜਿਹੜੀ ਸੀ ਜਿਨ੍ਹਾਂ ਦਾ ਹੱਕ ਸੀ ਉਹਨਾਂ ਨੂੰ ਦੇ ਚੁੱਕੇ ਹਾਂ। ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਬਾਅਦ ਅਸੀਂ ਫਿਰ ਗੱਲ ਕਰਾਂਗੇ ਭਾਈ ਮੋਹਕਮ ਸਿੰਘ ਦੇ ਨਾਲ ਵੱਖ ਵੱਖ ਵਿਸ਼ਿਆਂ ਉੱਤੇ ਪ੍ਰੋਗਰਾਮ ਰੂਬਰੂ ਦੇ ਵਿੱਚ। ਵੈਲਕਮ ਬੈਕ ਪ੍ਰੋਗਰਾਮ ਰੂਬਰੂ ਦੇ ਵਿੱਚ। ਅੱਜ ਸਾਡੇ ਨਾਲ ਗੱਲਬਾਤ ਕਰ ਰਹੇ ਨੇ ਭਾਈ ਮੋਹਕਮ ਸਿੰਘ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਅਤੇ ਸਰਬੱਤ ਖਾਲਸਾ 2016 ਦੀ ਰੂਹੇ ਰਵਾਂ। ਭਾਈ ਮੋਹਕਮ ਸਿੰਘ ਨਾਲ ਅਗਲਾ ਸਵਾਲ ਜਵਾਬ ਕਰਦੇ ਭਾਈ ਸਾਹਿਬ, ਤੁਹਾਡੇ 2016 ਵਾਲੇ ਸਰਬੱਤ ਖਾਲਸੇ ਤੋਂ ਪਹਿਲਾਂ ਜਿਹੜਾ 2015 ਦੇ ਵਿੱਚ ਸਰਬੱਤ ਖਾਲਸਾ ਹੋਇਆ ਸੀ ਨਵੰਬਰ ਦੇ ਵਿੱਚ, ਉਸ ਸਰਬੱਤ ਖਾਲਸੇ ਨੂੰ ਲੈ ਕੇ ਕੁਝ ਲੋਕ ਚਰਚਾ ਕਰਦੇ ਨੇ ਕਿ ਉਹ ਕੇਵਲ ਕੁਝ ਧਿਰਾਂ ਦਾ ਸੀ, ਸਮੁੱਚੀ ਕੌਮ ਦਾ ਨਹੀਂ ਸੀ। ਖਾਸ ਕਰ ਵਿਦੇਸ਼ਾਂ ਵਿੱਚ ਜਿਹੜੇ ਮਿਸ਼ਨਰੀ ਸਿੱਖ ਪ੍ਰਚਾਰਕ ਜਾਂਦੇ ਨੇ ਉਹ ਇਸ ਸਰਬੱਤ ਖਾਲਸੇ ਦੀ ਖੁੱਲ੍ਹੇ ਸ਼ਬਦਾਂ 'ਚ ਵਿਰੋਧਤਾ ਕਰਦੇ ਨੇ। ਕੀ ਤੁਹਾਨੂੰ ਕੀ ਲੱਗਦਾ ਕਿ ਕੀ ਇਹ ਜਿਹੜਾ ਹੈਗਾ ਸਰਬੱਤ ਖਾਲਸਾ ਉਹ ਕੌਮੀ ਤੌਰ ਦੇ ਉੱਤੇ ਸੀ ਜਾਂ ਕੇਵਲ ਕੁਝ ਸਿਆਸੀ ਅਤੇ ਧਾਰਮਿਕ ਜਥੇਬੰਦੀਆਂ ਦਾ ਇਕੱਠ ਸੀ? ਦੇਖੋ, ਮੈਂ ਇੱਕ ਗੱਲ ਦੀ ਤਾਂ ਮੈਂ ਖੁਸ਼ ਵੀ ਹਾਂ ਕਿ ਜੇਕਰ ਵਿਰੋਧਤਾ ਨਾ ਹੋਵੇ ਤਾਂ ਉਹ
ਫਿਰ ਸੱਚਾਈ ਜਿਹੜੀ ਹੈ ਉਹ ਪ੍ਰਗਟ ਨਹੀਂ ਹੁੰਦੀ ਔਰ ਬੰਦੇ ਨੂੰ ਸਮਝ ਨਹੀਂ ਲੱਗਦੀ ਕਿ ਮੈਂ ਮਤਲਬ ਕਿ ਇਹਦੇ ਵਿੱਚ ਗਲਤ ਕਰ ਰਿਹਾ ਕਿ ਠੀਕ ਕਰ ਰਿਹਾ ਵਿਰੋਧ ਤਾਂ ਇੱਕ ਜਾਇਜ਼ ਵੀ ਹੈ ਜ਼ਰੂਰੀ ਵੀ ਹੈ ਔਰ ਲੋਕਤੰਤਰੀ ਪ੍ਰਕਿਰਿਆ ਦਾ ਇੱਕ ਅਹਿਮ ਅੰਗ ਹੈ ਔਰ ਮੈਂ ਇਸ ਨੂੰ ਵੈਲਕਮ ਕਰਦਾ ਇੱਕ ਦੂਜੀ ਗੱਲ ਹੈ ਜਿੱਥੋਂ ਤੱਕ ਉਹ ਮਿਸ਼ਨਰੀ ਤੁਸੀਂ ਸ਼ਬਦ ਵਰਤਿਆ ਕੋਈ ਐਸੀ ਗੱਲ ਨਹੀਂ ਮਿਸ਼ਨਰੀ ਵੀਰ ਤਾਂ ਮੇਰਾ ਖਿਆਲ ਸਾਡੇ ਨਾਲ ਬੜੀ ਵੱਡੀ ਤਾਦਾਦ 'ਚ ਸ਼ਾਮਿਲ ਸਨ ਇਹਦੀ ਕੋਈ ਇਹ ਵੀ ਗੱਲ ਨਹੀਂ ਹੈਗੀ ਤੀਜੀ ਗੱਲ ਮੈਂ ਇਹ ਗੱਲ ਸਮਝਦਾ ਕਿ ਇਹ ਸੱਚ ਹੈ ਕਿ ਸਮੁੱਚਾ ਪੰਥ ਜਿਹੜਾ ਹੈ ਜਾਂ ਅੱਜ ਵੀ ਕੱਲ੍ਹ ਵੀ ਇਕੱਠਾ ਨਹੀਂ ਹੋਇਆ ਜਦੋਂ ਰਵਾਇਤੀ ਅਕਾਲੀ ਦਲ ਸਾਡੇ ਤੋਂ ਬਾਹਰ ਨੇ ਤਾਂ ਸਮੁੱਚਾ ਤਾਂ ਹੋ ਹੀ ਨਹੀਂ ਸਕਦਾ ਅਸੀਂ ਇਹ ਦਾਅਵਾ ਕਦੇ ਕਰਦੇ ਹੀ ਨਹੀਂ ਨਾ ਹੋ ਸਕਦਾ ਹੀ ਹੈ ਕਿ ਅਸੀਂ ਇਹਦੀ ਕੋਈ ਗਲਤੀ ਨਹੀਂ ਕੀਤੀ ਗਲਤੀਆਂ ਹੋਈਆਂ ਹੋਣਗੀਆਂ ਅਣਜਾਣ ਹਾਂ ਅਸੀਂ ਕੋਈ ਰੱਬੀ ਰੂਹ ਤਾਂ ਹੈ ਨਹੀਂ ਅਸੀਂ ਵੀ ਆਮ ਇਨਸਾਨਾਂ ਵਿੱਚੋਂ ਹਾਂ ਅਤੇ ਇਨਸਾਨ ਗਲਤੀ ਦਾ ਪੁਤਲਾ ਬਹੁਤ ਗਲਤੀਆਂ ਹੋਈਆਂ ਹੋਣਗੀਆਂ ਪਰ ਸਾਡੀ ਭਾਵਨਾਵਾਂ ਗਲਤ ਨਹੀਂ ਸੀ ਇੱਕ ਅਸੀਂ ਇੱਕ ਪੂਰੀ ਸਮਰਪਿਤ ਭਾਵਨਾ ਦੇ ਨਾਲ ਇੱਕ ਬਹੁਤ ਵੱਡੀ ਦੀਵਾਰ ਨਾਲ ਟੱਕਰ ਮਾਰੀ ਸੀ ਅਸੀਂ ਉਸ ਦੀਵਾਰ ਦੇ ਪਰਖਚੜੇ ਉਧੇੜਨ ਵਿੱਚ ਸਫਲ ਅਤੇ ਕਾਮਯਾਬ ਹੋਏ ਹਾਂ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸੁਚੇਤ ਕੀਤਾ ਗਲਤੀਆਂ ਤੋਂ ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਜਿਹੜੇ ਵੀਰਾਂ ਨੇ ਵਿਰੋਧ ਕੀਤਾ ਅਸੀਂ ਉਹਨਾਂ ਦੇ ਧੰਨਵਾਦੀ ਹਾਂ ਉਹਨਾਂ ਨੂੰ ਅਸੀਂ ਕੋਈ ਇਹ ਨਹੀਂ ਸਮਝਦੇ ਕਿ ਉਹ ਮਾੜੇ ਨੇ ਨਹੀਂ ਉਹਨਾਂ ਦੇ ਵੀ ਹੋ ਸਕਦਾ ਜਿੰਨੀ ਉਹ ਆਸ ਰੱਖਦੇ ਹੋਣਗੇ ਉੰਨੀ ਸਾਡੇ ਤੋਂ ਪੂਰੀ ਨਹੀਂ ਦਿਸਦੀ ਹੋਣੀ ਉਹਨਾਂ ਤੋਂ ਪਰ ਸਾਨੂੰ ਉਹ ਸਾਨੂੰ ਬਹੁਤ ਕੁਝ ਦੇ ਗਏ ਨੇ ਅਕਾਲੀ ਦਲ ਬਾਦਲ ਦੀ ਵਿਰੋਧਤਾ ਕਰਦਾ ਰਿਹਾ ਅਕਾਲੀ ਦਲ ਜਿਹੜਾ 1920 ਹੈ ਉਹਨੇ ਸ਼ਾਮਿਲ ਹੋਣ ਤੋਂ ਇਨਕਾਰ ਕਰ ਦਿੱਤਾ ਤੁਹਾਡੀਆਂ ਭਾਈਵਾਲ ਜਥੇਬੰਦੀਆਂ ਜਿਹੜੀਆਂ ਖਾੜਕੂ ਸੁਰ ਰੱਖਦੀਆਂ ਸੀ ਦਲ ਖਾਲਸਾ ਸੀ ਉਸ ਤੋਂ ਇਲਾਵਾ ਅਕਾਲੀ ਦਲ ਪੰਚ ਪ੍ਰਧਾਨੀ ਸੀ ਇਹ ਵੀ ਇਸ ਤੋਂ ਪਾਸੇ ਰਹਿਣ ਦੀ ਲਈ ਯਤਨਸ਼ੀਲ ਰਹੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਸਿੱਖਾਂ ਦੀ ਚੁਣੀ ਹੋਈ ਸੰਸਥਾ ਉਹਦਾ ਪਾਸੇ ਰਹਿਣਾ ਅਕਾਲੀ ਦਲ ਦਿੱਲੀ ਦਾ ਪਾਸੇ ਰਹਿਣਾ ਉਸ ਤੋਂ ਇਲਾਵਾ ਜਿਹੜਾ ਤੁਹਾਡਾ ਜਥੇਦਾਰ ਤਖਤਾਂ ਦੇ ਜਥੇਦਾਰਾਂ ਦਾ ਪਾਸੇ ਰਹਿਣਾ ਇਹ ਸਾਰਾ ਕੁਝ ਸੰਕੇਤ ਕਰਦਾ ਕਿ ਸਮੁੱਚੀ ਕੌਮ ਨੇ ਉਸ ਸਰਬੱਤ ਖਾਲਸੇ ਦੇ ਨਾਮ ਨੂੰ ਜਾਂ ਉਹਦੇ ਨਾਂ ਦੇ ਕੋਈ ਹੋਰ ਨਾਮ ਰੱਖਿਆ ਜਾ ਸਕਦਾ ਸੀ ਵਿਸ਼ਵ ਸਿੱਖ ਕਨਵੈਨਸ਼ਨ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਗੈਰ ਹਾਜ਼ਰ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੈਰ ਹਾਜ਼ਰ ਸੀ ਹੋਰ ਵੀ ਅਨੇਕਾਂ ਜਥੇਬੰਦੀਆਂ ਦਾ ਨਾਮ ਗਿਣਿਆ ਜਾ ਸਕਦਾ ਦੇਖੋ ਜਿੱਥੋਂ ਤੱਕ ਤੁਸੀਂ ਬਾਦਲ ਦਲ ਦਾ ਜ਼ਿਕਰ ਕੀਤਾ ਪੰਜਾਬ ਸਰਕਾਰ ਦਾ ਕਹਿ ਲਈਏ ਨਾਲ ਹੀ ਉਹ ਵੀ ਇੱਕ ਸ਼੍ਰੋਮਣੀ ਕਮੇਟੀ ਦਿੱਲੀ ਕਮੇਟੀ ਜਾਂ ਗਿਆਨੀ ਗੁਰਬਚਨ ਸਿੰਘ ਵਗੈਰਾ ਇਹ ਤਾਂ ਸਾਰਾ ਇੱਕ ਪਰਿਵਾਰ ਹੈ ਇੱਕ ਟੱਬਰ ਹੈ ਇੱਕ ਹੀ ਧਿਰ ਹੈ ਇਹਨੂੰ ਆਪਾਂ ਪੰਜੀ ਥਾਈਂ ਨਾਂ ਲੈ ਕੇ ਅਤੇ ਪੰਜ ਹਿੱਸੇ ਗਿਣੀਏ ਅਤੇ ਉਹ ਮੇਰਾ ਖਿਆਲ ਕੋਈ ਬਹੁਤਾ ਮਹੱਤਵ ਨਹੀਂ ਰੱਖਦਾ ਰਹੀ ਗੱਲ ਤੁਸੀਂ 1920 ਅਕਾਲੀ ਦਲ ਦੀ ਕੀਤੀ ਉਹਨਾਂ ਦੇ ਭਾਈ ਰਘਵੀਰ ਸਿੰਘ ਜੀ ਬੂਟਾ ਹਾਊਸ ਸਟੇਜ 'ਤੇ ਬੋਲੇ ਆ 1920 ਦੇ ਜਨਰਲ ਸੈਕਟਰੀ ਸੀ ਸਿੰਘ ਨਰਮੀਤ ਪ੍ਰਧਾਨ ਉੱਥੇ ਬੈਠੇ ਸਨ ਭਾਈ ਰਘਵੀਰ ਸਿੰਘ ਵਗੈਰਾ ਉਹ ਸਾਰੇ ਸੋ ਐਸੀ ਕੋਈ ਉਹ ਵੀ ਗੱਲ ਨਹੀਂ ਤੀਜੀ ਗੱਲ ਤੁਸੀਂ ਇਹ ਕਿਹਾ ਵੀ ਕੁਝ ਜਿਵੇਂ ਮਤਲਬ ਕਿ ਪੰਚ ਪ੍ਰਧਾਨੀ ਅਤੇ ਦਲ ਖਾਲਸਾ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਸ਼ਾਮਿਲ ਹੋਵਾਂਗੇ ਪਰ ਇਹਨਾਂ ਦੇ ਸਟੇਜ 'ਤੇ ਜਾ ਕੇ ਅਸੀਂ ਉਹਦਾ ਜਿਹਨੂੰ ਕਹਿੰਦੇ ਆ ਜ਼ਿੰਮੇਵਾਰ ਹਿੱਸਾ ਨਹੀਂ ਬਣਾਂਗੇ ਉਹਨਾਂ ਦਾ ਔਰ ਮੈਂ ਉੱਥੇ ਕੰਵਰਪਾਲ ਸਿੰਘ ਜੀ ਪੰਚ ਪ੍ਰਧਾਨੀ ਆਪਣੇ ਭਾਈ ਹਰਪਾਲ ਸਿੰਘ ਚੀਮਾ ਦਲਜੀਤ ਸਿੰਘ ਵਗੈਰਾ ਸਾਰੇ ਮੇਰੇ ਵੀਰ ਜਿਹੜੇ ਉੱਥੇ ਹਾਜ਼ਰ ਸਨ ਉਸ ਸਰਬੱਤ ਖਾਲਸੇ ਵਿੱਚ ਇਹ ਵੀ ਕੋਈ ਗੱਲ ਨਹੀਂ ਹੈਗੀ ਪਰ ਕਈ ਵਾਰੀ ਕੀ ਹੁੰਦਾ ਕਿ ਸਮਾਂ ਬਹੁਤ ਘੱਟ ਸੀ ਸਮੇਂ ਦੇ ਵਿੱਚ ਅਸੀਂ ਹੋ ਸਕਦਾ ਨਹੀਂ ਇਹ ਸੱਚ ਹੈ ਕਿ ਅਸੀਂ ਉਹਨਾਂ ਨੂੰ ਕਈ ਕਈ ਵਾਰ ਮਿਲੇ ਵੀ ਹਾਂ ਕਈ ਕਈ ਮੀਟਿੰਗਾਂ ਕੀਤੀਆਂ ਨੇ ਦਲ ਖਾਲਸਾ ਦੇ ਸਾਰੇ ਆਗੂਆਂ ਦੇ ਨਾਲ ਪੰਚ ਪ੍ਰਧਾਨੀ ਦੇ ਆਗੂਆਂ ਨਾਲ ਹੋਰ ਵੀ ਜਿਹੜੇ ਸਾਰਿਆਂ ਨੂੰ ਅਸੀਂ ਕਈ ਕਈ ਵਾਰ ਮਿਲੇ ਹਾਂ ਇਕੱਲੇ ਇਕੱਲੇ ਨੂੰ ਵੀ ਮਿਲੇ ਹਾਂ ਅਤੇ ਇਕੱਠਿਆਂ ਵੀ ਮਿਲੇ ਹਾਂ ਮੀਟਿੰਗਾਂ ਵੀ ਇਕੱਠਿਆਂ ਕੀਤੀਆਂ ਨੇ ਇਹਨਾਂ ਦੇ ਘਰਾਂ 'ਚ ਜਾ ਕੇ ਕੀਤੀਆਂ ਇਹਨਾਂ ਦੇ ਦਫ਼ਤਰਾਂ ਵਿੱਚ ਜਾ ਕੇ ਵੀ ਕੀਤੀਆਂ ਸੀ ਪਰ ਫਿਰ ਵੀ ਹੋ ਸਕਦਾ ਕਿ ਅਸੀਂ ਇੰਨੇ ਥੋੜ੍ਹੇ ਸਮੇਂ ਵਿੱਚ ਪੂਰੀ ਤਰ੍ਹਾਂ ਇਹਨਾਂ ਨੂੰ ਸੰਤੁਸ਼ਟ ਨਾ ਕਰ ਪਾਏ ਹੋਈਏ ਪੂਰੀ ਤਰ੍ਹਾਂ ਇਹ ਸੱਚ ਹੈ ਪਰ ਕੋਈ ਗੱਲ ਨਹੀਂ ਇਹ ਸਾਡੇ ਨੇ ਅਸੀਂ ਇਹਨਾਂ ਦੇ ਹਾਂ ਅਤੇ ਅਸੀਂ ਜੇ ਇੱਕ ਵਾਰੀ ਰਹਿ ਗਏ ਅਗਲੀ ਵਾਰੀ ਗਲਵੱਕੜੀ 'ਚ ਪਾ ਕੇ ਖਿੱਚ ਕੇ ਧੂਗੇ ਕਾਰ 'ਚ ਭਾਲਾਂਗੇ ਹੋਰ ਕੀ ਹੈ 2016 ਦਾ ਜਿਹੜਾ ਸਰਬੱਤ ਖਾਲਸਾ ਦਮਦਮਾ ਸਾਹਿਬ ਬੁਲਾਇਆ ਉਹਦੇ ਵਿੱਚ ਸਾਰੀਆਂ ਧਿਰਾਂ ਸ਼ਾਮਿਲ ਹੋ ਸਕਦੀਆਂ ਹੋ ਸਕਦੀਆਂ ਨੇ ਨਹੀਂ ਅਸੀਂ ਕਰਾਂਗੇ ਜੀ ਅਸੀਂ ਪੂਰਾ ਜ਼ੋਰ ਲਾਵਾਂਗੇ ਇਹਨਾਂ ਨੂੰ ਅਕਾਲੀ ਦਲ ਬਾਦਲ ਅਕਾਲੀ ਦਲ ਵੀ ਆ ਕੇ ਉਹਦੇ 'ਚ ਵੇਖੋ ਸਿੰਘ ਸਾਹਿਬ ਗਿਆਨੀ ਸਿੰਘ ਸਾਹਿਬਾਂ ਨੇ ਸੱਦਾ ਦਿੱਤਾ ਹੈ ਅਸੀਂ ਉਹਦੇ 'ਚ ਇੱਕ ਧਿਰਾਂ ਪਰ ਸਿੰਘ ਸਾਹਿਬਾਂ ਨੇ ਦੋ ਸ਼ਬਦ ਵਰਤੇ ਨੇ ਉੱਥੇ ਬਾਦਲ ਪਰਿਵਾਰ ਅਤੇ ਮਜੀਠੀਆ ਪਰਿਵਾਰ ਬਾਦਲ ਪਰਿਵਾਰ ਨੇ ਪੰਜਾਬ ਦਾ ਅਤੇ ਪੰਨ ਦਾ ਵੱਡਾ ਨੁਕਸਾਨ ਕੀਤਾ ਮਜੀਠੀਏ ਦੇ ਅਤੇ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਅਮਰੀਕ ਸਿੰਘ ਜੀ ਅਤੇ ਭਾਈ ਦਾਦੂਵਾਲ ਸਾਹਿਬ ਦਾ ਜਿਹੜਾ ਬਿਆਨ ਸੀ ਜਿਹੜਾ ਹਵਾਰਾ ਜੀ ਅਤੇ ਮੰਡ ਸਾਹਿਬ ਦੀ ਸਹਿਮਤੀ ਨਾਲ ਉਹਨਾਂ ਨੇ ਜਾਰੀ ਕੀਤਾ ਸੀ ਜਦੋਂ ਸਰਬੱਤ ਖਾਲਸਾ ਸੱਦਿਆ ਤਾਂ ਉਹਨਾਂ ਨੇ ਕਿਹਾ ਉਹਦੇ 'ਤੇ ਡਰੱਗ ਦਾ ਨਸ਼ਿਆਂ ਦਾ ਦੋਸ਼ ਲੱਗ ਰਿਹਾ ਜਿੰਨਾ ਚਿਰ ਉਹਨੂੰ ਇਸ ਚੀਜ਼ ਤੋਂ ਕਲੀਨ ਚਿੱਟ ਨਹੀਂ ਮਿਲਦੀ ਜਾਂ ਉਹ ਇਹ ਦੋਸ਼ ਲੱਗਦਾ ਅਸੀਂ ਉਸ ਨੂੰ ਸੱਦ ਨਹੀਂ ਸਕਦੇ ਵਿੱਚ ਕਿਉਂ ਸਾਡੀ ਪੰਜਾਬ ਦਾ ਨਸ਼ਿਆਂ ਨੇ ਜਵਾਨੀ ਦਾ ਕਾਹਨ ਕਰ ਦਿੱਤਾ ਸੋ ਇਹ ਦੋ ਪਰਿਵਾਰਾਂ ਨੂੰ ਛੱਡ ਕੇ ਕੋਈ ਵਿਅਕਤੀ ਦੁਨੀਆ ਦਾ ਅਸੀਂ ਹਰ ਦੇ ਕੋਲ ਜਾ ਕੇ ਹੱਥ ਜੋੜਨ ਲਈ ਤਿਆਰ ਹਾਂ ਸੋ ਇਹ ਦੋ ਪਰਿਵਾਰਾਂ ਨੂੰ ਸਿੰਘ ਸਾਹਿਬਾਂ ਨੇ ਕਿਹਾ ਵੀ ਇਹਨਾਂ ਨੂੰ ਅਸੀਂ ਸੱਦਾ ਨਹੀਂ ਦੇ ਰਹੇ
हाँ जे सिंह साहब सद्दा देंगे सानू कोई इतराज भी नहीं होगा। पंजाब के हालात जिहड़े ने सियासी तौर दे ते, क्योंकि उस नूं तुसीं इक सियासी लीडर हो, सियासी हालात इह ने कि किसान खुदकुशियां कर रहे ने, आर्थिक पक्षों पंजाब कंगाल हो चुका है, समाजिक पक्षों हालात इह ने कि भ्रूण हत्या वर्गे दाज वर्गे जिहड़ियां लानतां हैगियां ने साडे पंजाब दे विच आम ने, सिक्ख्या बहुत दूर जा चुकी है। यूनाइटेड अकाली दल पंजाब दे लोकां नूं 2017 दी चोण तक इहो जिहा किहड़ा प्रोग्राम देगा कि पंजाब दे लोक यूनाइटेड अकाली दल नूं अगे लिआउण? देखो यूनाइटेड अकाली दल सिर्फ ये नहीं कह रहा कि आ समस्यावां ने, नशियां की समस्या, इत्थे आर्थिकता की समस्या, इत्थे बेरोजगारी की समस्या, इत्थे पारदर्शी सरकारां नहीं चल रही, इत्थे गुंडागर्दी है, इत्थे अपना लुट खसुट चल रही है, पंजाब बदनाम हो रहा हर पक्षों। इन्हां गल्लां नूं कहण दा नहीं है, ये तो सारे कह रहे होणगे, होर भी कहिंदे होणगे। यूनाइटेड अकाली दल एक दावा करता है, सारियां पंथक धिरां भी करदियां, साडे 'च कोई बंदा नशा नहीं वरतदा, ये साडा दावा है। नंबर दो, इस नशे नूं ठल पा सकदे असीं, पा सकदे आ, साडे कोई बंदा करप्ट नहीं हैगा, किसी ने करप्शन दां दी किसी दे उत्ते कोई गल लगदी नहीं हैगी। दो, तीजी गल, साडे क्रैडिट कैरियर दे उत्ते, साडे जीवन दे उत्ते कोई इहो जी अजे तक रब बचा के रखे, उहदे अगे हंकार नहीं होना चाहिए संगत अगे। सो साफ सुथरे आ, एक तो पहला हैगा वी साडी धिर साफ सुथरी है, दूजी कि असीं लंबे समय तो पंजाब ते पंथ वास्ते लड़दे घुलदे आ रहे हैं, तो लोग सानू जानदे भी है, पहचानदे भी है, तो पहचानदिआं होइआं साडे दे उत्ते उंगल भी नहीं उठी कोई। ये दो चीज़ां साडे कोल ने। एक तीजी गल, असीं जिहड़े दोष नहीं लाउणा चाहुंदे, उहनां दोषां दा असीं हल कढ़िआ कि इहनां दा हल की हो सकेगा। यूनाइटेड अकाली दल दा जिहड़ा प्रोग्राम है, उहने एक पिंड दे प्रोग्राम तो लैके, पिंड दी सत्त तो लैके, पिंड दे शमशान घाट तो लैके, पिंड दे आवारा पशु तो लैके, इंटरनेशनल मसले जिहड़े ने, पंजाब दे मसले ने, नैशनल मसले ने, हर मसले दे उत्ते अपना लिखती प्रूफ जिहड़ा है, वह सिद्धांत जिहड़ा वह दित्ता होया, मैं तुहानूं उहनां दी कापी दे के भी दोहरांगा। सो यूनाइटेड अकाली दल इन्हां मसलियां दे हल दे उत्ते बहुत लंबियां चर्चावां, तो बहुत लंबी बहस, तो बहुत लंबे हल तराशण लई अहीं जतनशील हाँ कि इहनूं असीं किस तरह वधा सकदे हाँ, आर्थिकता दे किदा हो सकते हैं। मान लो सारा अरब है, पानी है नहीं, दुध ही है नहीं, इतने दुध जिहड़ा वो जिथों घरों जाता 20 रुपये जाता बाजार तक आउंदिया वो 50 हो जाता, उत्थे जाए नहीं रहा, तो जे यही इतने किसान नूं चंगा पैसा मिल जाए इतों दुध ले जाण वास्ते अरब दूजे तीजे देशों में चंगा एक सिस्टम, अजकल तो जहाज़ों का बहुत वधिया सिस्टम है, तो ये 150 रुपये उत्थे जिहड़ा दुध विकदा ये सानू 125 जां 100 रुपये भी साडा विके, 10 रुपये खर्चा भी आए, 20 रुपये सरकार के खाते जाण, 70 रुपये किसान के बोझे जाण, तो किसान अमीर हो सकता, मिसाल वजो है। छोटी छोटिया गल्लां ने जिन्हां हले ध्यान नहीं दिता जा रहा सरकारां नूं, सरकार सिर्फ लुट खसुट च लगी है कि लुट लो खिच लो, ये जिहड़ी चीज़ है इसने सरकारां नूं मतलब कि सही पासे जाण नहीं दिता। आवारा पशु ने निक्की निक्की गल, मैं ज़्यादा लंबी गल हुंदी है, जे उह ही एक चंगा उहदा इलाज करवा के उहनूं मतलब कि दुध देण वाली सून वाली बना के किसी गरीब दे विहड़े 'च बन्न दित्ती जाए, अज दा तूं दुध पी, तो इहदा इलाज जिहड़ा उह सरकार फ्री विच करेगी सारा, तो जे वह दुध पिएगा उहदे बच्चे दुध पीण लग जाणगे, एक गरीब परिवार दे जिहड़ा दुध नूं तरस रिहा परिवार, तो ये किड्डी मतलब कि प्राप्ति है, पर वो सड़कां दे किसानी का नुकसान कर रहे हैं, फसलों का नुकसान हो रहा, उन्हां डंगरां का कोई बेनीफिट नहीं मिल रहा, कुछ नहीं हो रहा, क्योंकि एक उन्हां दा प्रॉपर चैनल कोई इलाज नहीं हैगा, सिस्टम नहीं है, सरकारां ने मतलब उन्हां दलां दा ध्यान नहीं दिता। एक नहीं पता नहीं किन्ना कुछ साडे कोल बहुत मतलब कि लंबी लिस्ट बनी हुई है, हर मसले दे उत्ते असीं इहदा हल तराशण लई जतन कीते, असीं इहनां दे हल दे रहे हां, असीं निहरी समस्यावां दस नहीं रहे, समस्यावां दी गिनती करनी होर है, इहनां दे हल कढ़ने होर ने। ते जिहड़ा प्रशासन है, मैं समझदा कि प्रशासन ने ते सरकारां ने रल के तीन चीज़ां ने जिहड़ियां पूरी तरह रल गढ़ ने, एक तो जिन्नियां पार्टियां ने ये सांझियां हो चुकियां ने, एक तो इधर उधर ते उधर इधर, नंबर दो इहनां दे कारोबार सांझे आ, किन्ने ने इन्हां दी रिश्तेदारियां सांझियां ने, दिने बयान एक दूजे विरुद्ध देंदे, रात नूं डिनर इकट्ठा ही करदे ने, इन्हां दा सारे दा एक कल्चर बन चुका है, ये सारे है असल विच एक ग्रुप, इन्हां ने फैसला किया भी असीं पंजाबियों जां हिंदुस्तान नूं जां देश नूं असीं गरीब नूं लुटना किदां है, इन्हां दा इक्को ही प्रोग्राम है, इस ते चलदे आ, बिल्कुल इन्हां तों थ्योरी साडी वक्खरी है, साडी सोच वक्खरी है, साडा किरदार वक्खरा, साडा कम वक्खरा, साडे विरुद्ध कांग्रेस आउंदी उह वी सानूं जेलां 'च धक्कदी है, जे अकाली आउंदे उह वी सानूं, क्योंकि असीं इन्हां ये सारे तो कल्चर तो एक वक्री चीज़ हाँ, और उसनों दोवें धिर तीन जड़िया ने पैदा नहीं होन देना चाहते,
ਇਹ ਨਾ ਪੈਦਾ ਕਿਤੇ ਹੋ ਜਾਵੇ, ਨਾ ਭਾਜਪਾ 'ਚ ਆਉਂਦੀ ਹੈ, ਨਾ ਕਾਂਗਰਸ 'ਚ ਆਉਂਦੀ ਹੈ, ਨਾ ਆਪ ਅਕਾਲੀ ਦਲ 'ਚ ਆਉਂਦੇ ਆ, ਨਾ ਹੋਰ ਜਿਹੜੇ ਬਾਹਰੋਂ ਨਵੇਂ ਨਵੇਂ ਆਉਣਾ ਚਾਹੁੰਦੇ ਉਹ ਵੀ ਨਹੀਂ ਚਾਹੁੰਦੇ ਵੀ ਇਹ ਧਿਰ ਉਹ, ਕਿਉਂਕਿ ਉਹ ਸਾਰੀ ਲੁੱਟ ਸੁੱਟ ਨੂੰ ਸਿਰਫ ਤੇ ਸਿਰਫ ਇਹ ਲੋਕ ਰੋਕ ਸਕਦੇ ਆ। ਸਾਨੂੰ ਉਮੀਦ ਹੈ ਕਿ ਅਸੀਂ ਗੁਰੂ ਦੇ ਸਹਾਰੇ ਨਾਲ ਪੁਰਾਣੀ ਹਿਸਟਰੀ 'ਚ ਵੀ ਕੀਤਾ ਸੀ, ਅਸੀਂ ਇੱਥੋਂ ਕਾਬਲੀ ਵੀ ਭਜਾਏ ਸਨ ਅਬਦਾਲੀ ਅਤੇ ਨਾਦਰ ਹਰੀ, ਇੱਥੋਂ ਮੁਗਲ ਵੀ ਤੋਰੇ ਸਨ, ਇੱਥੋਂ ਮਰੱਠੇ ਆਵੜੇ ਸੀਕਰੀ ਉਹ ਵੀ ਭਜਾਏ ਸਨ। ਅਸੀਂ ਇਹ ਪੰਜਾਬ ਨੂੰ ਸੰਭਾਲਾਂਗੇ ਔਰ ਇਹਦੇ ਅੱਗੇ ਹੋ ਕੇ ਲੜਾਂਗੇ। ਪੰਜਾਬ ਦੇ ਲੋਕ ਕਿੱਦਾਂ ਵਿਸ਼ਵਾਸ ਕਰ ਲੈਣ ਕਿ ਤੁਹਾਡੀਆਂ ਧਿਰਾਂ ਬਾਦਲ ਅਕਾਲੀ ਦਲ ਵਾਂਗੂ ਹੀ ਕੰਮ ਨਹੀਂ ਕਰਨਗੀਆਂ? ਦੇਖੋ, ਬਾਦਲ ਅਕਾਲੀ ਦਲ ਵਾਂਗੂ ਹੀ ਕੰਮ ਨਹੀਂ ਕਰਨਗੀਆਂ, ਇਹਦਾ ਵਿਸ਼ਵਾਸ ਤਾਂ ਬੜਾ ਸਪਸ਼ਟ ਹੈ। ਸਭ ਤੋਂ ਔਖਾ ਕੰਮ ਹੁੰਦਾ ਖੂਨ ਦੇਣਾ। ਅਸੀਂ ਪੰਜਾਬ ਲਈ ਖੂਨ ਦੇ ਸਕਦੇ ਹਾਂ ਅਤੇ ਇਹ ਤਾਂ ਬਹੁਤ ਛੋਟੀ ਗੱਲ ਹੈ, ਬਹੁਤ ਨਿੱਕੀ ਗੱਲ ਹੈ, ਇਹਦੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ ਹੋ ਸਕਦੀ। ਉਹਨਾਂ ਨੇ ਸਿਰਫ ਤੇ ਸਿਰਫ ਲੁੱਟਿਆ ਪੰਜਾਬ ਨੂੰ। ਕੋਈ ਮਸਲਾ ਦੇਖੋ ਪੰਜਾਬ ਦਾ, ਧਾਰਮਿਕ ਦੇਖ ਲਓ, ਆ ਹੁਣ ਕੋਈ ਨੂਰ ਦੀ ਗੱਲ ਚੱਲ ਰਹੀ ਹੈ, 70 ਸਾਲ ਕਿੱਥੇ ਰਹੇ ਜੀ? ਸਿੱਖਾਂ ਦੀ ਪਹਿਚਾਣ ਦੁਨੀਆ 'ਚ ਨਹੀਂ ਬਣ ਪਾਈ, ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਉਹਨਾਂ ਕੋਲ ਹੈ, ਜ਼ਿੰਮੇਵਾਰੀ ਕਿਹਦੀ ਹੈ? ਕੋਈ ਜ਼ਿੰਮੇਵਾਰੀ ਸਥਾਪਿਤ ਹੋਣੀ ਹੈ ਨਾ। ਉੱਥੇ ਰੋਜ਼ ਆ ਮਹਾਰਾਜ ਦਲੀਪ ਸਿੰਘ ਦੀ ਚੀਜ਼ ਲਲਾਮ ਹੋ ਰਹੀ ਆ, ਫਰੀਦਕੋਟੀ ਦੀ ਹੋ ਰਹੀ ਹੈ, ਆ ਫਲਾਣੇ ਦੀ ਹੋ ਰਹੀ ਹੈ, ਆ ਮਹਾਰਾਜ ਰਣਜੀਤ ਸਿੰਘ ਦੀ ਹੋ ਰਹੀ ਹੈ, ਫਲਾਣੇ ਜਰਨੈਲ ਦੀ ਹੋ ਰਹੀ ਹੈ। ਸਾਡੀ ਵਿਰਾਸਤ ਲਲਾਮ ਹੁੰਦੀ ਹੈ ਬਾਜ਼ਾਰਾਂ ਵਿੱਚ, ਸਾਡੇ ਵਾਸਤੇ ਸ਼ਰਮ ਵਾਲੀ ਗੱਲ ਹੈ। ਸ਼੍ਰੋਮਣੀ ਕਮੇਟੀ ਵੱਲੋਂ ਕਦੇ ਇੱਕ ਬੰਦਾ ਉੱਥੇ ਜਾ ਕੇ ਖੜ੍ਹਾ ਹੋ ਕੇ ਦਾਅਵਾ ਹੀ ਨਹੀਂ ਕਰਦਾ ਕਿ ਭਾਈ ਅਸੀਂ ਵੀ ਇਹ ਸਾਡੀ ਵਿਰਾਸਤ ਹੈ, ਸਾਨੂੰ ਲੈ ਲੈਣ ਦਿਓ। ਅਤੇ ਮੇਰੇ ਖਿਆਲ ਜੇ ਉੱਥੇ ਖੜ੍ਹੇ ਹੋ ਗਏ ਦਾਅਵਾ ਕਰਨ ਤਾਂ ਬਹੁਤ ਸਾਰੇ ਲੋਕ ਉਹਦੇ ਆਪ ਕਹਿ ਦੇਣ, ਯਾਰ ਕੋਈ ਗੱਲ ਨਹੀਂ, ਜੇ 4 ਪੈਸੇ ਸਸਤੇ 'ਤੇ ਵੀ ਲੈ ਜਾਂਦੇ ਨੇ ਵਿਰਾਸਤ ਆਪਦੀ ਅਤੇ ਲਿਜਾਣਦੇ ਉਹਨਾਂ ਨੂੰ। ਸੋ ਸ਼੍ਰੋਮਣੀ ਕਮੇਟੀ ਨੇ ਕਿਸੇ ਇਸ਼ੂ ਦੇ ਉੱਤੇ, ਪਹਿਚਾਣ ਸਾਡੀ ਨੂੰ ਖਤਰਾ, ਪੰਜਾਬ 'ਚ ਸਾਡੀ ਗਿਣਤੀ ਘੱਟ ਗਈ ਹੈ, ਲੋਕ ਇੱਥੋਂ ਗਲਤ ਢੰਗ ਨਾਲ ਬਾਹਰ ਜਾਂਦੇ ਆ ਅਤੇ ਉਹ ਕਿਸ਼ਤੀਆਂ ਡੁੱਬ ਰਹੀਆਂ ਨੇ, ਬੱਚੇ ਮਰ ਰਹੇ ਨੇ, ਕੀ ਹੋ ਰਿਹਾ? ਸਾਰਾ ਕੁਛ ਬਰਬਾਦ ਕਰਕੇ ਤਾਂ ਰੱਖ ਦਿੱਤਾ ਇਹਨਾਂ ਅਕਾਲੀਆਂ ਨੇ ਅਤੇ ਕਾਂਗਰਸੀਆਂ ਨੇ। ਅਤੇ ਸਾਡੇ ਤਾਂ ਮਤਲਬ ਕਿ ਇਹਨਾਂ ਨਾਲੋਂ ਬਿਲਕੁਲ ਜ਼ਮੀਨ ਸਮਾਨ ਦਾ ਅੰਤਰ ਹੈ। ਅਸੀਂ ਤਾਂ ਇਹਨਾਂ ਨੂੰ ਨੱਥ ਪਾ ਦਿਆਂਗੇ, ਅਸੀਂ ਤੁਹਾਡੇ ਸਾਹਮਣੇ ਦੱਸਾਂਗੇ। ਇੱਕੋ ਹੀ ਸ਼ਰਾਬ ਦੇ ਠੇਕੇ ਕਿਹਦੇ ਕਿਹਦੇ ਨਹੀਂ ਹੈਗੇ? ਤੁਸੀਂ ਮੋਹਾਲੀ ਚੱਲ ਜਾਓ, ਅੱਧੇ ਕਾਂਗਰਸੀ ਅਤੇ ਅਕਾਲੀ ਇਕੱਠੇ ਇਕੱਠੇ ਸਾਂਝੇ ਖਾਤੇ ਚੁੱਕੇ ਹਾਂ। ਇੱਕ ਛੋਟੇ ਜਿਹੇ ਬ੍ਰੇਕ ਲਈ ਰੁਕਦੇ ਹਾਂ, ਬ੍ਰੇਕ ਤੋਂ ਬਾਅਦ ਅਸੀਂ ਫਿਰ ਗੱਲ ਕਰਾਂਗੇ ਭਾਈ ਮੋਹਕਮ ਸਿੰਘ ਦੇ ਨਾਲ ਵੱਖ ਵੱਖ ਵਿਸ਼ਿਆਂ ਉੱਤੇ ਪ੍ਰੋਗਰਾਮ ਰੂਬਰੂ ਦੇ ਵਿੱਚ। ਵੈਲਕਮ ਬੈਕ ਪ੍ਰੋਗਰਾਮ ਰੂਬਰੂ ਦੇ ਵਿੱਚ। ਅੱਜ ਸਾਡੇ ਨਾਲ ਗੱਲਬਾਤ ਕਰ ਰਹੇ ਨੇ ਭਾਈ ਮੋਹਕਮ ਸਿੰਘ, ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਅਤੇ ਸਰਬੱਤ ਖਾਲਸਾ 2016 ਦੀ ਰੂਹੇ ਰਵਾਂ। ਭਾਈ ਮੋਹਕਮ ਸਿੰਘ ਨਾਲ ਅਗਲਾ ਸਵਾਲ ਜਵਾਬ ਕਰਦੇ। ਦੇਖੋ, ਮੋਹਾਲੀ ਵਿੱਚ ਦੇਖਿਆ ਸਿੱਧੂ ਅਤੇ ਅਕਾਲੀ ਦਲ ਦਾ ਲੀਡਰ ਜਿਹੜਾ, ਉਹਨਾਂ ਕੋਲ ਇਕੱਠੇ ਠੇਕੇ ਨੇ। ਮੁਕਤਸਰ ਦੇ ਵਿੱਚ ਇਹ ਪੁਜੀਸ਼ਨ ਹੈ, ਬਠਿੰਡੇ 'ਚ ਇਹ ਪੁਜੀਸ਼ਨ ਹੈ, ਅੰਮ੍ਰਿਤਸਰ 'ਚ ਮਜੀਠੀਏ ਦਾ ਅਤੇ ਆ ਸਾਡੇ ਇੱਥੇ MLA ਰਹਿ ਚੁੱਕੇ ਨੇ ਬਿਆਸ ਤੋਂ, ਉਹਨਾਂ ਕੋਲ ਇਕੱਠੇ ਠੇਕੇ ਨੇ। ਇਹ ਸਿਸਟਮ, ਇਹਨਾਂ ਦਾ ਕਾਰੋਬਾਰ ਇਕੱਠਾ ਹੈ, ਇਹਨਾਂ ਦਾ ਨਸ਼ੇ ਦਾ ਕਾਰੋਬਾਰ ਇਕੱਠਾ ਹੈ, ਇਹਨਾਂ ਦਾ ਕਾਰਖਾਨਿਆਂ ਦਾ ਇਕੱਠਾ, ਇਹਨਾਂ ਦਾ ਲੁੱਟ ਖਸੁੱਟ ਦਾ ਇਕੱਠਾ, ਇਹਨਾਂ ਦੇ ਹੋਟਲ ਇਕੱਠੇ ਨੇ, ਇਹਨਾਂ ਦੇ ਸ਼ੇਅਰ ਨੇ ਦੋ ਪਾਸਿਓਂ। ਇਹ ਅਸਲ ਵਿੱਚ ਕਹਿਣ ਵਾਸਤੇ ਅਕਾਲੀ ਕਾਂਗਰਸ ਰਹਿ ਗਿਆ, ਵਾਸਤੇ 'ਚ ਇਹ ਹੈ ਹੀ ਇੱਕ ਚੀਜ਼ ਹੈ। ਇਹ ਅੱਜ ਦੀ ਡੇਟ 'ਚ ਜੇ ਮੋਟੀ ਜੀ ਵੰਡ ਕਰਨੀ ਪਵੇ ਤਾਂ ਗੁਰੂ ਨਾਨਕ ਦੀ ਕੀਤੀ ਵੰਡ ਜਿਹੜੀ ਉਹ ਸਹੀ ਹੈ, ਮਲਕ ਭਾਗੋ ਅਤੇ ਲਾਲੋ। ਇੱਕ ਪਾਸੇ ਲਾਲੋ ਵਾਲੇ ਲੁੱਟੇ ਜਾ ਰਹੇ ਨੇ ਅਤੇ ਮਲਕ ਭਾਗੋ ਇਕੱਠੇ ਉਹ 2-3 ਟੀਮਾਂ ਬਣਾ ਕੇ ਰਲ ਕੇ ਲੁੱਟ ਰਹੇ ਆ। ਇਹਨਾਂ ਮਲਕ ਭਾਗੋਆਂ ਦੇ ਨਾਲ ਲੜਾਈ ਲੜਨ ਦੀ ਗੱਲ ਹੈ, ਗੁਰੂ ਨਾਨਕ ਦੇ ਮਾਰਗ 'ਤੇ ਆਉਣ ਦੀ ਗੱਲ ਹੈ। ਇਹ ਅਸਲ ਲੜਾਈ ਤਾਂ ਇੱਥੇ ਖੜੀ ਸਾਰੀ। ਪੰਜਾਬ ਦੇ ਵਿੱਚ ਨਸ਼ਿਆਂ ਦਾ ਬੜਾ ਜ਼ੋਰ ਹੈ, ਸਿਆਸੀ ਲੀਡਰਾਂ ਦਾ ਨਾਂ ਚੱਲਦਾ ਨਸ਼ਿਆਂ ਦੀ ਵਿਕਰੀ ਦੇ ਲੈ ਕੇ। ਨਸ਼ਿਆ ਵੇਚਣ ਵਾਲਿਆਂ ਨੂੰ ਜਿਹੜਾ ਹੈਗਾ ਵਾ ਉਹਨਾਂ ਨੂੰ ਸ਼ੈਲਟਰ ਦਿੰਦੇ ਨੇ ਸਿਆਸੀ ਲੀਡਰ, ਤੁਹਾਡਾ ਇਹਦੇ ਬਾਰੇ ਕੀ ਸੋਚਣਾ? ਨਸ਼ੇ ਦੀ ਮਾਂ ਹੀ ਰਾਜਨੀਤਿਕ ਲੋਕ ਨੇ, ਪ੍ਰਸ਼ਾਸਨ ਅਤੇ ਰਾਜਨੀਤਿਕ, ਇਹ ਰਲ ਕੇ ਪੰਜਾਬ 'ਚ ਨਸ਼ਾ ਫੈਲਾਉਂਦੇ ਨੇ ਅਤੇ ਇਹਦਾ ਜਿਹੜਾ ਇਹਦਾ ਲਾਭ ਹੈ ਇਕੱਠਾ ਹੀ ਇਹਨਾਂ ਦੇ ਘਰਾਂ 'ਚ ਜਾਂਦਾ। ਔਰ ਇਹਨਾਂ ਨੇ ਇੱਕ ਫੈਸਲਾ ਕੀਤਾ ਕਿ ਪੰਜਾਬ ਨੂੰ ਅਸੀਂ ਖਤਮ ਕਰਨਾ ਹੈ। ਇਹ ਖਤਮ ਕਰਨ ਦਾ ਫੈਸਲਾ ਉਦੋਂ ਹੀ ਹੋ ਗਿਆ ਸੀ ਜਦੋਂ ਪੰਜਾਬ ਦੇ ਜਵਾਨ ਨੂੰ ਇਹਨਾਂ ਦੇਖਿਆ ਕਿ ਉਹ ਸਾਨੂੰ ਵੰਗਾਰਦਾ ਹੈ। ਉਹ ਕਹਿੰਦਾ ਉਹਨੇ ਸੰਤ ਜਰਨੈਲ ਸਿੰਘ ਦੀ ਅਗਵਾਈ 'ਚ ਉਹ ਤੋਂ ਬਾਅਦ 'ਚ ਵੰਗਾਰਿਆ ਨਾ, ਉਦੋਂ ਅਕਾਲੀਆਂ ਕਾਂਗਰਸੀਆਂ ਭਾਜਪਾਈਆਂ ਨੇ ਰਲ ਕੇ ਫੈਸਲਾ ਕਰ ਲਿਆ ਵੀ ਇਹਨੂੰ ਅਸੀਂ ਮਾਰਨਾ ਕਿੱਦਾਂ ਹੈ। ਔਰ ਉਸ ਦੇ ਵਿੱਚ ਇਹ ਕਾਮਯਾਬ ਕਾਫੀ ਹੱਦ ਤੱਕ ਰਹੇ ਹੋਏ ਨੇ ਅਤੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਨੂੰ ਜਦੋਂ ਰੌਲਾ ਪੈ ਜਾਂਦਾ, ਗੱਲ ਨੰਗੀ ਹੋ ਜਾਂਦੀ ਹੈ, ਫਿਰ ਉਹਦਾ ਇਲਾਜ ਲੱਭ ਜਾਂਦਾ ਹੈ। ਹੁਣ ਇਹ ਨੰਗੇ ਹੋ ਗਏ ਨੇ ਦੁਨੀਆ ਦੇ ਵਿੱਚ, ਅਕਾਲੀ ਕਾਂਗਰਸੀ ਭਾਜਪਾਈ ਸਾਰੇ ਰਲ ਕੇ ਨੰਗੇ ਹੋ ਗਏ ਆ, ਔਰ ਇਹਨਾਂ ਦੀ ਨੇੜਤਾ ਵੀ ਦੁਨੀਆ ਸਾਹਮਣੇ ਨੰਗੀ ਹੋ ਗਈ ਹੈ। ਹੁਣ ਜਦੋਂ ਕੋਈ ਨੰਗਾ ਹੋ ਜਾਂਦਾ, ਦੁਸ਼ਮਣ ਦਾ ਪਤਾ ਲੱਗ ਜਾਂਦਾ ਨਾ, ਉਦੋਂ ਲੋਕ ਮਾਰ ਨਹੀਂ ਖਾਂਦੇ, ਉਦੋਂ ਲੋਕ ਬਚ ਜਾਂਦੇ ਆ। ਲੋਕਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਕਾਂਗਰਸੀਆਂ ਨੇ ਭਾਜਪਾਈਆਂ ਨੇ ਦੁਸ਼ਮਣੀ ਅਤੇ ਰਵਾਇਤੀ ਅਕਾਲੀਆਂ ਨੇ
ਗਦਾਰੀ ਕੋ ਪੰਜਾਬ ਨਾਲ ਕਰ ਦਿੱਤੀ ਹੈ ਔਰ ਇਹਨਾਂ ਲੋਕਾਂ ਤੋਂ ਅੰਗਰੇਜ਼ਾਂ ਤੋਂ ਵੀ ਅਤੇ ਇਹਨਾਂ ਧਿਆਨ ਸਿੰਘ ਡੋਗਰੇ ਦੇ ਵਾਰਸਾਂ ਤੋਂ ਬਚਣਾ ਸੀ। ਨਹੀਂ ਪਰ ਗੱਦਾਰੀ ਵਾਲੀ ਗੱਲ ਤਾਂ ਹੋਏਗੀ ਨਾ, ਐਕਸ ਵਾਈ ਐਲ ਦਾ ਮੁੱਦਾ ਵੇਖੋ, ਅਕਾਲੀ ਦਲ ਨੇ ਬੜਾ ਸਖ਼ਤ ਸਟੈਂਡ ਲਿਆ, ਇਸ ਤੋਂ ਇਲਾਵਾ ਪੰਜਾਬ ਨਾਲ ਸੰਬੰਧਿਤ ਜਦੋਂ ਵੀ ਕੋਈ ਮਸਲਾ ਆਉਂਦਾ ਸਰਦਾਰ ਪ੍ਰਕਾਸ਼ ਸਿੰਘ ਖੁਦ ਪ੍ਰਧਾਨ ਮੰਤਰੀ ਨੂੰ ਮਿਲਦੇ ਨੇ ਔਰ ਪੰਜਾਬ ਦੇ ਬਾਰੇ ਵਿੱਚ ਬੜਾ ਸਟਰੋਂਗ ਮਸਲਾ ਜਿਹੜਾ ਹੈਗਾ ਸਟਰੋਂਗ ਪੱਖ ਆਪਣਾ ਪੇਸ਼ ਕਰਦੇ ਨੇ। ਦੇਖੋ ਐਸ ਵਾਈ ਐਲ ਨਹਿਰ ਜਿਹੜੀ ਹੈ ਇਹਦੇ ਵਿੱਚ ਦੋਨੇ ਧਿਰਾਂ ਇਹ ਨਹਿਰ ਦੇਣ ਲਈ ਸਹਿਮਤ ਨੇ। ਕਾਂਗਰਸ ਨੇ ਇਹਨਾਂ ਤੋਂ ਨਹਿਰ ਲਈ ਅਤੇ ਅਕਾਲੀਆਂ ਨੇ ਨਹਿਰ ਦਿੱਤੀ। ਬਾਦਲ ਪਹਿਲਾਂ ਗਿਆਨੀ ਜੈਲ ਸਿੰਘ ਦਾ, ਤੁਸੀਂ ਕਿਸੇ ਦੇ ਨਾਂ ਲੈ ਲਓ, ਆਹ ਹਰੀਕੇ ਤੋਂ ਦਰਿਆਵਾਂ ਤੋਂ ਜਿਹੜੀ ਨਹਿਰਾਂ ਗਈਆਂ ਨੇ ਇਹ ਕੈਰੋਂ ਵੇਲੇ ਗਈਆਂ ਨੇ। ਉਹਦਾ ਅੱਜ ਪੋਤਰਾ ਅਕਾਲੀ ਦਲ ਵਿੱਚ ਹੈ, ਉਹ ਦਾਦਾ ਜਿਹੜਾ ਸੀ ਉਹ ਕਾਂਗਰਸ ਵਿੱਚ ਸੀ ਅਤੇ ਉਹ ਉਹਦੇ ਵੇਲੇ ਨਹਿਰਾਂ ਕੱਢ ਕੇ ਰਾਜਸਥਾਨ ਚਲੇ ਗਈਆਂ ਬਿਨਾਂ ਹੀ ਕਾਰਨ ਤੋਂ, ਜਿਹਦੀ ਕੋਈ ਹੱਦਬੰਦੀ ਵੀ ਨਹੀਂ ਹੈਗੀ। ਉਹ ਇਹਨਾਂ ਨਹਿਰਾਂ ਦਾ ਪਾਣੀ ਲਿਜਾ ਰਿਹਾ, ਕੌਣ ਜ਼ਿੰਮੇਵਾਰ ਹੈ ਜੀ? ਇੱਕ ਗੱਲ ਨੰਬਰ ਦੋ, ਅੱਜ ਕੀ ਬਾਦਲ ਇਹ ਕਹੇਗਾ ਕੈਰੋਂ ਦੋਸ਼ੀ ਸੀ? ਨਹੀਂ ਕਹੇਗਾ, ਕਿਉਂਕਿ ਉਹਦਾ ਕੁੜਮਾਚਾਰੀ ਉਹਦੇ ਨਾਲ, ਨਹੀਂ ਕਹਿ ਪਾਏਗਾ, ਇਹ ਸੱਚ ਹੈ। ਨੰਬਰ ਦੋ, ਉਸ ਤੋਂ ਬਾਅਦ ਗਿਆਨੀ ਜੈਲ ਸਿੰਘ ਉਸਨੇ ਪਾਣੀਆਂ ਦੇ ਮਾਮਲੇ 'ਚ ਕੀ ਗਦਾਰੀ ਕੀਤੀ ਹੈ? ਤੁਸੀਂ ਦੇਖਦੇ ਹੋ ਬਾਦਲ ਨੇ ਪੈਸਾ ਉਹਦੇ ਤੋਂ ਲਿਆ ਦੇਵੀ ਲਾਲ ਦੇ ਕੋਲੋਂ, ਔਰ ਇਸੇ ਤਰ੍ਹਾਂ ਦਰਬਾਰਾ ਸਿੰਘ ਨੇ ਕੇਸ ਜਿਹੜਾ ਹੈ ਉੱਥੋਂ ਸੁਪਰੀਮ ਕੋਰਟ 'ਚੋਂ ਵਾਪਸ ਲਿਆ ਹੈ। ਰਾਜੀਵ ਲੌਂਗੋਵਾਲ ਸਮਝੌਤਾ ਜਿਹਦੇ ਤਹਿਤ ਅਮਰਿੰਦਰ ਨੇ, ਬਾਦਲ ਨੇ, ਬਰਨਾਲੇ ਨੇ ਇਲੈਕਸ਼ਨ ਲੜੀ ਔਰ ਮੰਤਰੀ ਬਣੇ, ਅਹੁਦੇਦਾਰ ਬਣੇ, ਆਗੂ ਬਣੇ। ਹਾਂਜੀ, ਸੰਤ ਲੌਂਗੋਵਾਲ ਜਿਹੜਾ ਸੀ ਉਹ ਦਸਖਤ ਕਰਦਾ, ਉਹਦੇ 'ਚ ਲਿਖ ਕੇ ਦਿੱਤਾ ਹੋਇਆ ਕਿ ਅਸੀਂ ਨਹਿਰ ਖੁਦ ਕੱਢ ਕੇ ਦੇਵਾਂਗੇ, ਔਰ 124 ਕਿਲੋਮੀਟਰ ਜਿਹੜੀ ਨਹਿਰ ਹੈ ਉਹ ਅਕਾਲੀ ਦਲ ਨੇ ਆਪ ਕੱਢ ਕੇ ਦਿੱਤੀ ਹੋਈ ਹੈ। ਕਿਵੇਂ ਆਪਾਂ ਕਹਿ ਸਕਦੇ ਹਾਂ ਵੀ ਇਹ ਨਹਿਰ ਦੇ ਮਾਮਲੇ 'ਚ ਇਹ ਕੋਈ ਸੁਹਿਰਦ ਨਹਿਰ? ਰਹੀ ਗੱਲ ਹੁਣ ਦੀ, ਵੀ ਹੁਣ ਵੀ ਲੋਕਾਂ ਦੇ ਨਾਲ ਠੱਗੀ ਮਾਰੀ ਹੈ। ਇੱਕ ਹੈ ਕਿ ਪ੍ਰੈਸ ਜਿਹੜੀ ਹੈ ਉਹ ਸੱਚ ਨੂੰ ਸੱਚ ਨਹੀਂ ਪਹਿਚਾਣਦੀ, ਉਹ ਇਹਨਾਂ ਚੋਰਾਂ ਨੂੰ ਵਿਭਾ ਕੇ ਇਹਨਾਂ ਦਾ ਪੱਖ ਕਰਾਈ ਜਾਂਦੇ ਆ। ਚੋਰ ਇੱਕ ਦੂਜੇ ਨੂੰ ਕਹਿ ਜਾਂਦੇ ਨੇ ਇਹ ਵੱਡਾ ਚੋਰ ਹੈ, ਮੈਂ ਥੋੜ੍ਹਾ ਛੋਟਾ ਹੈ, ਦੂਜਾ ਕਹਿੰਦਾ ਇਹ ਨਹੀਂ ਮੇਰੇ ਤੋਂ ਵੱਡਾ, ਮੈਂ ਇਹਦੇ ਤੋਂ ਛੋਟਾ, ਉਹ ਇਹ ਕਹਿ ਰਹੇ ਨੇ। ਅਸਲ ਵਿੱਚ ਉਹ ਆਮ ਲੋਕਾਂ ਦਾ ਪੱਖ ਅਤੇ ਇਹਨਾਂ ਚੋਰਾਂ ਦਾ ਪੱਖ ਇਹ ਨਹੀਂ ਸਾਹਮਣੇ ਲੈ ਕੇ ਆ ਰਹੀ ਪ੍ਰੈਸ। ਇਹ ਇੱਕ ਪ੍ਰੈਸ ਦੀ ਸਮੱਸਿਆ ਹੈ ਕਿ ਉਹ ਆਮ ਲੋਕਾਂ ਦੀ ਨਿਗਾਹ ਅਤੇ ਇਹਨਾਂ ਲੋਕਾਂ ਨੂੰ ਇੱਕ ਧਿਰ ਵਜੋਂ ਸਥਾਪਿਤ ਕਰਕੇ ਪੇਸ਼ ਕਰਕੇ ਲੋਕਾਂ ਸਾਹਮਣੇ ਦੱਸੇ ਵੀ ਇਹਨਾਂ ਲੋਕਾਂ ਨੇ 70 ਸਾਲਾਂ 'ਚ ਜੋ ਕੀਤਾ ਉਹ ਠੀਕ ਕੀਤਾ ਕਿ ਗਲਤ ਕੀਤਾ? ਇਹ ਸਵਾਲ ਹੈ ਲੋਕਾਂ ਦੇ ਵਿੱਚ ਅਤੇ ਇਹਨਾਂ ਲੀਡਰਾਂ ਦੇ ਵਿੱਚ। ਪਰ ਉਹ ਇਹ ਕਰਦੇ ਨੇ ਕਿ ਕਾਂਗਰਸੀ ਕੀ ਕਹਿ ਰਿਹਾ, ਅਕਾਲੀ ਕੀ ਕਹਿ ਰਿਹਾ, ਜਿਵੇਂ ਇਹਨਾਂ ਦਾ ਜਨਮ ਸਿੱਧ ਅਧਿਕਾਰ ਹੋਵੇ ਵੀ ਇਹਨਾਂ ਰਾਜ ਕਰਨਾ ਹੈ, ਵੀ ਕਿਹਨੇ ਘੱਟ ਕੀਤਾ ਜ਼ੁਲਮ ਉਹਨੂੰ ਮੌਕਾ ਦੇ ਦਿਓ, ਜਿਹਨੇ ਵੱਧ ਕੀਤਾ ਉਹਨੂੰ ਘੱਟ ਕਰ ਦਿਓ। ਦਰਅਸਲ ਹੁਣ ਵੀ ਬਾਦਲ ਨੇ ਫਿਰ ਠੱਗੀ ਮਾਰੀ ਅਸੈਂਬਲੀ ਦੇ ਵਿੱਚ, ਇਹ ਕਹਿੰਦਾ ਜੀ ਫ੍ਰੀ 'ਚ ਜ਼ਮੀਨ ਦੇਵਾਂਗੇ। ਫ੍ਰੀ ਜ਼ਮੀਨ ਕਿਵੇਂ ਕੋਈ ਦੇ ਸਕਦਾ ਕਿਸੇ ਨੂੰ ਜੀ? ਫ੍ਰੀ ਜ਼ਮੀਨ ਤਾਂ ਇੰਨੇ ਲੋਕ ਨੇ, ਗਰੀਬ ਜਿਹਨਾਂ ਕੋਲ ਇੱਕ ਮਰਲਾ ਨਹੀਂ ਉਹਨਾਂ ਨੂੰ ਦੇਣੀ ਬਣਦੀ ਹੈ। ਕਿਸਾਨ ਦੇ ਨਾਲ ਠੱਗੀ ਕੀ ਹੈ? ਕਿਸਾਨ ਨੂੰ ਇਹ ਕਹਿੰਦੇ ਕਿ ਜਿੰਨੇ ਪੈਸੇ ਤੁਸੀਂ ਉਦੋਂ ਲਏ ਸੀ ਸਰਕਾਰ ਦੇ ਕੋਲੋਂ ਜਾਂ ਜ਼ਮੀਨ ਦਿੱਤੀ ਸੀ, ਉਹਨੇ ਪੈਸੇ ਜਮ੍ਹਾਂ ਕਰਾਓ ਅਤੇ ਆਪਦੀ ਰਜਿਸਟਰੀ ਕਰਾਓ ਆਪਦੇ ਨਾਂ 'ਤੇ। ਉਦੋਂ ਕੋਈ 5000 ਨੂੰ ਕਿੱਲਾ, 7000 ਨੂੰ ਕਿੱਲਾ ਲਿਆ ਸੀ। ਕਿਸਾਨ ਜਾਵੇ ਆਰਾਮ ਨਾਲ ਤਹਿਸੀਲਦਾਰ ਦੇ ਕੋਲ, ਜਾਵੇ ਕਿਸੇ ਕੰਨ 'ਚ ਰੌਲਾ ਪੈਣ ਦੀ ਲੋੜ ਨਹੀਂ, ਕੋਈ ਬਿਆਨ ਦੇਣ ਦੀ ਲੋੜ ਨਹੀਂ। 5000-7000 ਰੁਪਇਆ ਜੋ ਵੀ ਉਹਨਾਂ ਨੇ ਉਸ ਸਮੇਂ ਲਿਆ ਹੈ, ਉਦੋਂ ਪੈਸੇ ਦਾ ਅਤੇ ਅੱਜ ਦੇ ਰੇਟ ਦਾ ਫਰਕ ਪੈ ਚੁੱਕਾ। ਉਸ ਸਮੇਂ ਦੇ ਪੈਸੇ ਲਵੇ, ਰਜਿਸਟਰੀ ਦੇ ਕਾਗਜ਼ ਜਿਹੜਾ ਉਹ ਮਾਲਕ ਦੇ ਹੱਥ ਵਿੱਚ ਦੇਵੇ, ਅਗਲਾ ਕੱਖ ਨਾ ਕਰੇ ਜੀ, ਉੱਥੇ ਉਹ ਵਾਹੁਣ ਯੋਗ ਨਾ ਹੋਵੇ, ਨਹੀਂ ਢਹਿੰਦੀ ਨਾ ਢਵੇ, ਘੱਟੋ ਘੱਟ ਉਹਦੇ ਉੱਤੇ ਦਰਖਤ ਬੀਜ ਕੇ ਕਿਸਾਨ ਵੇਚਣ ਲੱਗ ਜਾਏ, ਉਹਦੇ 'ਤੇ ਕਿਸਾਨ ਲੋਨ ਲੈ ਸਕਦਾ, ਉੱਥੇ ਡੰਗਰ ਬਣ ਸਕਦਾ, ਉੱਥੇ ਡੰਗਰਾਂ ਨੂੰ ਮਤਲਬ ਕਿ ਚਾਰਾ ਉਹਨਾਂ ਵਾਸਤੇ ਬੀਜ ਸਕਦਾ, ਘਾਹ ਬੀਜ ਸਕਦਾ, ਕਿਸਾਨ ਫਿਰ ਵੀ ਉਹਦੇ 'ਚ ਫਾਇਦਾ ਲੈ ਸਕਦਾ। ਪਰ ਠੱਗੀ ਕੀ ਹੈ ਕਿ ਝੂਠ ਬੋਲਣਾ, ਸਿਰਫ ਵੋਟ 'ਤੇ ਨਿਗਾਹ ਰੱਖੀ ਹੈ। ਕਿਸਾਨ ਨੂੰ ਮੂਰਖ ਤੋਂ ਵੱਧ ਇਹ ਲੋਕ ਕੱਖ ਨਹੀਂ ਸਮਝਦੇ। ਇੰਨੇ ਭੋਲਾ ਬਾਦਸ਼ਾਹ ਕਿਸਾਨ ਹੈ ਕਿ ਉਹ ਇਹਨਾਂ ਦੇ ਜਾਲ 'ਚ ਬੜਾ ਸੌਖਾ ਫਸ ਜਾਂਦਾ ਅਤੇ ਉਹਨੂੰ ਫਸਾ ਲੈਂਦੇ ਆ। ਭਾਈ ਮੋਹਕਮ ਸਿੰਘ ਜੀ, 2017 ਦੀ ਚੋਣ ਨੂੰ ਲੈ ਕੇ ਜਿਸ ਤਰ੍ਹਾਂ ਤੁਸੀਂ ਬੜੇ ਉਕਸੁਕ ਹੈਗੇ ਹੋ, ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ 2016 ਦੇ ਵਿੱਚ ਆ ਸਕਦੀਆਂ, ਕੀ ਸਾਰੇ ਅਕਾਲੀ ਦਲ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਰਵਾਇਤੀ ਅਕਾਲੀ ਦਲ ਤੋਂ ਵੱਖਰੇ ਨੇ, ਇਹ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਸਕਦੇ? ਦੇਖੋ, ਜਿੱਥੋਂ ਤੱਕ ਅਸੀਂ ਪਹਿਲਾਂ ਵੀ ਇਕੱਠੇ ਸੀ, ਅੱਜ ਵੀ ਇਕੱਠੇ ਹਾਂ, ਇਕੱਠੇ ਹੋ ਸਕਦੇ ਨਹੀਂ, ਇਕੱਠੇ ਹਾਂ, ਪਰ ਕੁਝ ਵਖਰੇਵੇਂ ਵੀ ਨੇ। ਜੇ ਵਖਰੇਵੇਂ ਨਾ ਹੋਣ ਤਾਂ ਇਹਨਾਂ ਦੇ ਨਾਮ ਵੀ ਵੱਖ ਵੱਖ ਨਾ ਹੋਣ, ਫਿਰ ਨਾਂ ਇੱਕ ਹੀ ਹੋਵੇ, ਕਿਉਂ ਉਹਨਾਂ ਦਾ ਨਿਸ਼ਾਨਾ ਸਿਰਫ ਲੁੱਟਣਾ, ਇੱਕੋ ਹੀ ਨਿਸ਼ਾਨਾ ਲੁੱਟਣਾ, ਅਤੇ ਉਹ ਸਾਰੇ ਇਕੱਠੇ ਨੇ। ਇੱਥੇ ਇਹ ਨਿਸ਼ਾਨਾ ਨਹੀਂ ਹੈਗਾ ਵੀ ਲੁੱਟਣਾ ਕਿਵੇਂ, ਇੱਥੇ ਇਹ ਫਰਕ ਹੈ ਕਿ ਅਸੀਂ ਪੰਜਾਬ ਨੂੰ ਬਚਾਉਣ ਦੇ ਕਿਹੜੇ ਕਿਹੜੇ ਢੰਗ ਨੇ। ਕੋਈ ਇੱਕ ਢੰਗ ਸੋਚਦਾ, ਕੋਈ ਦੂਜਾ ਸੋਚਦਾ, ਕੋਈ ਤੀਜਾ ਸੋਚਦਾ, ਇਸ ਕਰਕੇ ਨਾਮ ਹੀ ਵੱਖ ਵੱਖ ਨੇ, ਧਰੇ ਵੀ ਵੱਖ ਵੱਖ, ਗਰੁੱਪ ਅਕਾਲੀ ਦਲ ਦੇ ਵੱਖਰੇ ਵੱਖਰੇ ਗਰੁੱਪ ਨੇ, ਇਹ ਫਰਕ ਹੈ ਇੱਕ। ਸੋ ਮੈਂ ਸਮਝਦਾ ਕਿ ਸਰਦਾਰ ਮਾਨ ਜਿਹੜੇ ਨੇ ਉਹ ਖਾਲਸਾ ਦੀ ਗੱਲ ਕਰਦੇ ਆ, ਅਸੀਂ ਅਨੰਦਪੁਰ ਦੇ ਮਤੇ ਦੀ ਅਤੇ ਵਿਦਨ ਇੰਡੀਆ ਦੀ ਗੱਲ ਕਰਦੇ ਹਾਂ, ਫਰਕ ਹੈ ਸਾਡੇ 'ਚ। ਜੇ ਨਿਸ਼ਾਨੇ ਦਾ ਫਰਕ ਨਾ ਹੋਵੇ ਸਾਡਾ ਅਕਾਲੀ ਦਲ ਇੱਕ ਹੋ ਜਾਵੇ, ਅਤੇ ਫਿਰ ਜੇ ਅਕਾਲੀ ਦਲ ਇੱਕ ਹੋਏਗਾ ਫਿਰ ਨਿਸ਼ਾਨੇ ਦੋ ਨਹੀਂ ਰਹਿ ਸਕਦੇ। ਜਦ ਨਿਸ਼ਾਨੇ ਦਾ ਫਰਕ ਹੈ
ਤੇ ਸਾਡੀ ਪਾਰਟੀ ਦਾ ਵੀ ਫਰਕ ਹੋਣਾ ਜ਼ਰੂਰੀ ਹੈ, ਸਾਡੇ ਨਾਂ ਦਾ ਵੀ ਫਰਕ ਵੀ ਹੋਣਾ, ਸਾਡੇ ਕਰਮ ਦਾ ਵੀ ਫਰਕ ਹੋਣਾ। ਸੋ ਅਸੀਂ ਬਿਲਕੁਲ ਕਲੀਅਰ ਹਾਂ ਕਿ ਅਸੀਂ ਇੰਡੀਆ ਦੇ ਵਿੱਚ ਰਹਿ ਕੇ ਇਹ ਪੰਜਾਬ ਸਮੁੱਚੇ ਪੰਜਾਬੀਆਂ ਦਾ। ਇੱਥੇ ਹਰ ਪੰਜਾਬੀ, ਚਾਹੇ ਉਹ ਸਿੱਖ ਹੈ, ਮੁਸਲਮਾਨ ਹੈ, ਹਿੰਦੂ ਹੈ, ਈਸਾਈ ਹੈ ਜਾਂ ਕੋਈ ਵੀ ਹੈ, ਉਹ ਬਰਾਬਰ ਦਾ ਹੱਕਦਾਰ ਹੈ ਅਤੇ ਉਹਦੇ ਹੱਕਾਂ ਦੀ ਰਾਖੀ ਕਰਨੀ ਯੂਨਾਈਟਿਡ ਅਕਾਲੀ ਦਲ ਜਿਹੜਾ ਹੈ ਉਹ ਆਪਣੀ ਇੱਕ ਜ਼ਿੰਮੇਵਾਰੀ ਸਮਝਦਾ ਅਤੇ ਸਭ ਦੇ ਵਿੱਚ ਏਕਤਾ ਬਣਾ ਕੇ ਰੱਖਣੀ ਆਪਣੀ ਜ਼ਿੰਮੇਵਾਰੀ ਸਮਝਦਾ। ਔਰ ਅਸੀਂ ਇਹ ਵੀ ਸਮਝਦੇ ਹਾਂ ਕਿ ਪੰਜਾਬ ਦੇ ਜਿਹੜੇ ਹੱਕ ਖੋਏ ਗਏ ਨੇ ਉਹਨਾਂ ਨੂੰ ਅਸੀਂ ਵਾਪਸ ਲੈਣਾ। ਨਾ ਸਾਡੇ ਕੋਲ ਰਾਜਧਾਨੀ ਹੈ, ਨਾ ਸਾਡੇ ਕੋਲ ਸਾਡੇ ਪਾਣੀਆਂ ਦਾ ਕੰਟਰੋਲ ਹੈ, ਨਾ ਸਾਡੇ ਕੋਲ ਪੰਜਾਬੀ ਬੋਲਦੇ ਇਲਾਕੇ ਨੇ, ਨਾ ਸਾਡੇ ਕੋਲ ਡੈਮਾਂ ਦਾ ਕੰਟਰੋਲ ਹੈ। ਦੇਖੋ ਈਵਨ ਸਾਡੇ ਕੋਲ ਹਾਈ ਕੋਰਟ ਵੀ ਆਪਣਾ ਹੈ ਨਹੀਂ ਗਾ, ਅਤੇ ਸੂਬਾ ਕਦੋਂ ਦਾ? ਹਜ਼ਾਰਾਂ ਸਾਲ ਪੁਰਾਣਾ। ਜਿਹੜੇ ਕੱਲ੍ਹ ਕੱਲ੍ਹ ਸੂਬੇ ਬਣੇ ਨੇ ਉਹਨਾਂ ਕੋਲ ਤਾਂ ਹੈਗੇ ਆ, ਚਿੱਲੀ ਦੇ ਪਹੁੰਚੇ ਜਿੰਨਾ ਸੂਬਾ ਦਿੱਲੀ ਹੈ ਅਤੇ ਉਹਦੇ ਕੋਲ ਤਾਂ ਆਪਣੀ ਰਾਜਧਾਨੀ ਦਾ ਆਪਣਾ ਵੱਖਰਾ ਹਾਈਕੋਰਟ ਹੈ, ਪੰਜਾਬ ਕੋਲ ਕੋਈ ਨਹੀਂ ਹੈਗਾ। ਸੋ ਇਹ ਜਾਤੀਆਂ ਨੇ, ਇਹਨਾਂ ਦੇ ਵਿਰੁੱਧ ਇਹਨਾਂ ਇਹ ਬੋਲਦੇ ਨਹੀਂ, ਨਾ ਲੜਦੇ ਨੇ, ਨਾ ਘੁਲਦੇ ਨੇ, ਸਿਰਫ ਬਿਆਨ ਕਰਕੇ ਵੋਟ ਲੈਣਾ ਜਾਣਦੇ ਆ। ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੰਡੀਆ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਪ੍ਰਾਪਤ ਕਰਨੀਆਂ, ਔਰ ਪੰਜਾਬ ਨੂੰ ਖੁਸ਼ਹਾਲ ਕਰਨਾ ਸਾਡਾ ਨਿਸ਼ਾਨਾ ਹੈ। ਔਰ ਮਾਣ ਦੇ ਨਾਲੋਂ ਬਿਲਕੁਲ ਬੜਾ ਸਪਸ਼ਟ ਹੈ ਕਿ ਉਹਦੇ ਖਾਲਿਸਤਾਨ ਦੇ ਅਤੇ ਸਾਡੇ ਪ੍ਰੋਗਰਾਮ ਵਿੱਚ ਬੜਾ ਜ਼ਮੀਨ ਸਮਾਨ ਦਾ ਅੰਤਰ ਹੈ। ਇਹ ਹੀ ਕਾਰਨ ਹੈ ਕਿ ਅਸੀਂ, ਸਾਡੇ ਨਾਂ ਦੋ ਨੇ ਪਰ ਅਸੀਂ ਪੰਜਾਬ ਨੂੰ ਬਚਾਉਣ ਦੇ ਮਾਮਲੇ 'ਚ ਸਾਡੀ ਭਾਵਨਾ ਇੱਕ ਹੈ। ਨਹੀਂ ਪਰ ਜਦੋਂ ਖਾਲਿਸਤਾਨ ਦੀ ਗੱਲ ਚੱਲੇਗੀ, ਅਨੰਦਪੁਰ ਮਤੇ ਦੀ ਗੱਲ ਚੱਲੇਗੀ, ਭਾਰਤ ਦੇ ਵਿੱਚ ਰਹਿ ਕੇ ਵੱਧ ਅਧਿਕਾਰਾਂ ਦੇ ਮਾਮਲੇ ਦੀ ਗੱਲ ਚੱਲੇਗੀ, ਉਸ ਵੇਲੇ ਪੰਜਾਬ ਦੇ ਵੋਟਰ ਕਨਫਿਊਜ਼ ਹੋ ਜਾਣਗੇ। ਪੰਜਾਬ ਦੇ ਵੋਟਰ ਨੂੰ ਤੁਸੀਂ ਸਪਸ਼ਟ ਨਹੀਂ ਕਰ ਪਾ ਰਹੇ ਕਿ ਤੁਸੀਂ ਇਕੱਠੇ ਕਿਸ ਤਰ੍ਹਾਂ ਹੋ ਸਕਦੇ ਹੋ। ਦੇਖੋ ਮੈਂ ਬੜਾ ਸਪਸ਼ਟ ਹਾਂ ਕਿ ਮੈਂ ਇੰਡੀਆ ਦੇ ਨਾਂ ਦੇ ਉੱਤੇ ਡਰਾਈਵਿੰਗ ਲਾਇਸੈਂਸ ਬਣਾਇਆ, ਇਸੇ ਨਾਂ 'ਤੇ ਮੇਰਾ ਪਾਸਪੋਰਟ ਹੈ, ਇਸੇ ਨਾਂ 'ਤੇ ਮੇਰਾ ਆਧਾਰ ਕਾਰਡ ਹੈ, ਇਸੇ ਨਾਂ ਦੇ ਉੱਤੇ ਮੇਰੇ ਬਾਕੀ ਦੇ ਕਾਗਜ਼ ਨੇ। ਜਦ ਮੇਰੇ ਕਾਗਜ਼ ਇਹ ਨੇ, ਰੁਪਈਆ ਮੇਰੇ ਬੋਝੇ ਜਿਹੜਾ ਹੁਣ ਵੀ ਹੋਏਗਾ ਉਹਦੇ 'ਤੇ ਮਤਲਬ ਕਿ ਇੰਡੀਆ ਦਾ ਰੁਪਈਆ ਹੋਏਗਾ ਅਤੇ ਗਾਂਧੀ ਦੀ ਫੋਟੋ ਹੋਏਗੀ, ਤਾਂ ਫਿਰ ਮੈਨੂੰ ਇੰਡੀਅਨ ਕਹਾਉਣ ਵਿੱਚ ਇਤਰਾਜ਼ ਕੋਈ ਨਹੀਂ ਗਾ। ਪੰਜਾਬ ਇੰਡੀਆ ਦਾ ਇੱਕ ਉਹ ਸੂਬਾ ਹੈ ਜਿਹੜਾ ਦਿਲ ਕਹਿ ਲਓ ਜਾਂ ਸਿਰ ਕਹਿ ਲਓ, ਜਿਹੜਾ ਇਸ ਦੇਸ਼ ਦੀ ਰਾਖੀ ਕਰਨ ਦੀ ਜ਼ਿੰਮੇਵਾਰੀ ਸਮਝਦਾ ਆਪਣੀ। ਅਸੀਂ ਸਭ ਤੋਂ ਅਖੀਰ ਤੱਕ ਅੰਗਰੇਜ਼ਾਂ ਨਾਲ ਵੀ ਲੜੇ ਹਾਂ ਅਤੇ ਅਖੀਰ ਤੱਕ ਅਸੀਂ ਮੁਗਲ ਅਤੇ ਦੂਜੇ ਤੀਜੇ ਭਜਾਏ ਨੇ। ਕਿਉਂ ਭਜਾਏ ਨੇ? ਪੰਜਾਬ ਦੇ ਉੱਤੇ ਜ਼ਿੰਮੇਵਾਰੀਆਂ ਕੋਈ ਐਦ ਹੁੰਦੀਆਂ ਨੇ, ਅਸੀਂ ਉਹ ਆਪਣਾ ਰੋਲ ਅਦਾ ਕਰ ਰਹੇ ਹਾਂ। ਜਿਹੜੀ ਦੂਸਰੀ ਗੱਲ ਹੈ, ਪੰਜਾਬ ਸਦੀਆਂ ਤੋਂ ਨਾਂ ਹੈ, ਦੂਜਾ ਨਾਂ ਹੁਣ ਜਿੰਨੇ ਵੀਰਾਂ ਨੇ ਦਿੱਤਾ ਅਸੀਂ ਮਾੜਾ ਨਹੀਂ ਕਹਿੰਦੇ, ਉਹਨਾਂ ਦਾ ਆਪਣਾ ਵਿਚਾਰ ਹੋ ਸਕਦਾ, ਪਰ ਅਸੀਂ ਪੰਜਾਬੀ, ਪੰਜਾਬ, ਪੰਜਾਬੀਅਤ ਲਈ ਲੜਾਂਗੇ, ਮਰਾਂਗੇ, ਘੁਲਾਂਗੇ, ਔਰ ਇੱਥੇ ਪੰਜਾਬ ਦੇ ਦੁਸ਼ਮਣ ਜਿਹੜੇ ਆ ਉਹਨਾਂ ਨੂੰ ਅਸੀਂ ਹਾਰ ਦੇਵਾਂਗੇ, ਮਾਤ ਦੇਵਾਂਗੇ। ਇਹ ਸਾਡਾ ਬੜਾ ਯੂਨਾਈਟਡ ਅਕਾਲੀ ਦਲ ਦਾ ਸਪਸ਼ਟ ਨਿਸ਼ਾਨਾ ਹੈ। ਜੇ ਕੋਈ ਇਸ ਤੋਂ ਪਾਸੇ ਜਾਂਦਾ ਹੈ ਉਹਦੀ ਮਰਜ਼ੀ ਹੈ, ਜਾਵੇ, ਅਸੀਂ ਕਿਸੇ 'ਤੇ ਧੱਕਾ ਨਹੀਂ ਕਰ ਸਕਦੇ ਜਾਂ ਕਿਸੇ 'ਤੇ ਲਗਾਮ ਨਹੀਂ ਕਰ ਸਕਦੇ, ਪਰ ਅਸੀਂ ਆਪਣੇ ਪ੍ਰੋਗਰਾਮ ਬਾਰੇ ਕੋਈ ਸਮਝੌਤਾ ਨਹੀਂ ਕਿਸੇ ਨਾਲ ਕਰਾਂਗੇ। ਸਾਡਾ ਨਿਸ਼ਾਨਾ ਬੜਾ ਸਪਸ਼ਟ ਅਤੇ ਸਾਫ ਪਿੰਡ ਦੀ ਪੰਚਾਇਤ ਤੋਂ ਲੈ ਕੇ ਚੰਡੀਗੜ੍ਹ ਦੀ ਸਰਪੰਚੀ ਤੱਕ ਦਾ, ਔਰ ਸਮੁੰਦਰੀ ਹਾਲ ਦੀਆਂ ਪੌੜੀਆਂ ਤੱਕ ਦਾ। ਅਸੀਂ ਇਸ ਜਗ੍ਹਾ ਦੀ ਸਫਾਈ ਕਰਨੀ ਹੈ, ਇਹ ਸਾਡੀ ਜ਼ਿੰਮੇਵਾਰੀ ਹੈ। ਪਰ ਮਾਨ ਸਾਹਿਬ ਨੂੰ ਨਾਲ ਲੈ ਕੇ ਚੱਲ ਪਾਓਗੇ ਜਾਂ ਮਾਨ ਸਾਹਿਬ ਤੋਂ ਵੱਖਰੇ ਰਹਿ ਕੇ ਚੱਲੇਗਾ? ਇਹ ਜ਼ਿੰਮੇਵਾਰੀ, ਦੇਖੋ ਮਾਨ ਉਮਰ ਵਿੱਚ ਵੱਡਾ ਭਰਾ ਹੈ, ਪੜ੍ਹਿਆ ਲਿਖਿਆ ਹੈ, ਹਾਂਜੀ, ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਉਹਨੇ ਸਾਡੇ ਨਾਲ ਚੱਲਣਾ, ਕਿ ਉਹਨੇ ਵੱਖਰਾ ਰੱਖਣਾ। ਵੱਖਰਾ ਸਾਨੂੰ ਕੋਈ ਇਤਰਾਜ਼ ਨਹੀਂ, ਵੱਖਰਾ ਛੱਡ ਦਿਆਂਗੇ ਇੱਕ ਸਾਈਡ 'ਤੇ, ਤੂੰ ਆਪਣੀਆਂ ਲੜ ਲਾ। ਜੇ ਸਾਡੇ ਨਾਲ ਚੱਲਣਾ ਹੋਊਗਾ ਤੁਹਾਨੂੰ ਕਹਾਂਗੇ ਭਾਈ ਅਸੀਂ ਤਾਂ ਇੱਥੋਂ ਤੱਕ ਖੜ੍ਹੇ ਹਾਂ ਅਤੇ ਇੱਥੋਂ ਤੱਕ ਚੱਲਣਾ। ਅਸੀਂ ਪੰਜਾਬ ਸਰਕਾਰ ਬਣਾਉਣੀ ਹੈ, ਨਾ ਕਿ ਅਸੀਂ ਕਿਸੇ ਹੋਰ ਦੇਸ਼ ਦੀ ਸਰਕਾਰ ਬਣਾਉਣੀ ਹੈ। 2017 ਵਾਸਤੇ ਪੰਜਾਬ ਵਾਸੀਆਂ ਨੂੰ ਕੋਈ ਸੰਦੇਸ਼? ਪੰਜਾਬ ਵਾਸੀਆਂ ਨੂੰ ਮੈਂ ਇਹੀ ਬੇਨਤੀ ਕਰਨਾ ਕਿ ਉਹ ਸੱਚ ਅਤੇ ਝੂਠ ਨੂੰ ਪਛਾਣਨ। ਇੱਕ ਜਿਹੜੇ ਲੋਕਾਂ ਨੂੰ 70 ਸਾਲ ਦਾ ਸਮਾਂ ਦਿੱਤਾ ਤੁਸੀਂ, ਉਹਨਾਂ ਨੂੰ ਇੱਕ ਵਾਰੀ ਤਿਲਾਂਜਲੀ ਦਿਓ, ਇੱਕ ਵਾਰੀ ਪਾਸੇ ਕਰਕੇ ਦੇਖੋ, ਪਰਖਣ ਵਾਸਤੇ ਸਾਨੂੰ ਇੱਕ ਮੌਕਾ ਦਿਓ। ਜੇ ਅਸੀਂ ਤੁਹਾਡੀ ਪਰਖ 'ਤੇ ਨਹੀਂ ਆਵਾਂਗੇ, 5 ਸਾਲਾਂ ਬਾਅਦ ਅਸੀਂ ਆਪਣੇ ਆਪ ਹੀ ਹੱਥ ਜੋੜ ਦਿਆਂਗੇ, ਨਹੀਂ ਭਾਈ ਸਾਡੇ ਵੱਸ ਦਾ ਰੋਗ ਨਹੀਂ ਹੈਗਾ। ਅਤੇ ਪਰ ਜੇ ਤੁਸੀਂ ਸਾਨੂੰ 5 ਸਾਲਾਂ ਤੋਂ ਬਾਅਦ ਖੁਦ ਕਹੋ ਕਿ ਨਹੀਂ ਉਹ ਹੁਣ ਉਹਨਾਂ ਦੀ ਲੋੜ ਹੀ ਨਹੀਂ ਰਹੀ, ਤੁਹਾਡਾ ਕੰਮ ਹੀ ਇੰਨਾ ਵਧੀਆ, ਫਿਰ ਤੁਹਾਡੀ ਸੇਵਾ 'ਚ ਅਸੀਂ ਹਾਜ਼ਰ ਦੁਬਾਰਾ ਆਵਾਂਗੇ। ਨਹੀਂ ਤਾਂ 22 ਤੋਂ ਪਹਿਲਾਂ ਹੀ 6 ਮਹੀਨੇ ਤੁਹਾਨੂੰ ਕਹਾਂਗੇ ਨਹੀਂ ਭਾਈ ਇਹ ਕੰਮ ਨਹੀਂ ਹੋ ਸਕਦਾ। ਅਤੇ ਇਸ ਕਰਕੇ ਤੁਸੀਂ ਇਹਨਾਂ ਨੂੰ ਪਛਾੜ ਕੇ ਇੱਕ ਮੌਕਾ ਜਿਹੜਾ ਸਿਰਫ ਅਤੇ ਸਿਰਫ ਪੰਜਾਬ ਦੇ ਪਹਿਰੇਦਾਰਾਂ ਨੂੰ, ਪੰਜਾਬ ਲਈ ਮਰਨ ਵਾਲਿਆਂ ਨੂੰ, ਪੰਜਾਬ ਲਈ ਲੜਨ ਵਾਲਿਆਂ ਨੂੰ ਦਿਓ। ਔਰ ਇੱਥੇ ਹੀ ਹਿੰਦੂ ਸਿੱਖ ਏਕਤਾ ਜਿਹੜਾ ਇਹਦਾ ਇੱਕ ਐਸਾ ਮਿੱਠਾ ਬੀਜ ਬੀਜਾਂਗੇ ਕਿ ਜਿਹਨੂੰ ਵੇਖ ਕੇ ਦੁਨੀਆ ਹੈਰਾਨ ਰਹਿ ਜਾਏਗੀ। ਇਹ ਸਨ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਭਾਈ ਮੋਹਕਮ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਖੁੱਲ੍ਹੀਆਂ ਗੱਲਾਂ ਕੀਤੀਆਂ ਪ੍ਰੋਗਰਾਮ ਰੂਬਰੂ ਦੇ ਵਿੱਚ। ਪੰਜਾਬ ਟੂਡੇ ਦੇ ਪ੍ਰੋਗਰਾਮ ਰੂਬਰੂ ਦੇ ਵਿੱਚ ਅਗਲੇ ਹਫ਼ਤੇ ਇੱਕ ਨਵੀਂ ਸ਼ਖਸੀਅਤ ਦੇ ਨਾਲ ਇੱਕ ਵਾਰ ਫਿਰ ਤੁਹਾਡੀ ਸੇਵਾ ਵਿੱਚ ਹਾਜ਼ਰ। ਤੁਹਾਨੂੰ ਸਾਡਾ ਇਹ ਪ੍ਰੋਗਰਾਮ ਕੈਸਾ ਲੱਗਾ ਆਪਣਾ ਫੀਡਬੈਕ ਦਿਓ ਪੰਜਾਬ ਟੂਡੇ @gmail.com 'ਤੇ।
ਅਗਲੇ ਹਫ਼ਤੇ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।